ونشهد أن لا إله إلا الله وحده لا شريك له ونشهد أن محمدا عبده والرسول ما بعد قول بالله السميع العليم من الشيطان الرجيم بسم الله الرحمن الرحيم إنا وجدنا صابرا ولنبلونكم بشيء من الخوف والجوع ونقص من الأموال والأنفس والثمرات وبشر الصابرين إن الله وملائكته يصلون على النبي يا أيها الذين آمنوا صلوا عليه وسلموا تسليما اللهم صل على محمد وعلى آل محمد صدق وصلى الله ما صليت على إبراهيم وعلى آل إبراهيم إنك حميد مجيد اللهم بارك على محمد وعلى آل محمد كما باركت على إبراهيم وعلى آل إبراهيم إنك حميد مجيد معزز سامعین حضرات سننے والے میری واسط پر احترام ماؤں اور بہنوں دیگر مضافات تو آنے والے غیور مسلمان بھائیوں ہر قسم دی حمد و ثنا اللہ وحدہ لا شریک دی ذات پاک واسطے درود و سلام تاجدار مدینہ صدوق البسینہ حقی کوثر شافی مخشر عادی رحبر نبی القبلہ تعین سید العارفین شفیع المنبین منبع رشد و ہدایت محبوب رب المشرقین و رب المغربین جد الاسنی والے حسین مولانا مولا ثقلین حبیب القاسم محمد ابن عبداللہ سب پہ صلی اللہ علیہ وآلہ وسلم دی ذات گرامی تے ہم گن تعداد تعداد رد ذرات نہ زیادہ پانی دے قطرات نہ زیادہ درختوں کے پتے نو زیادہ بلکہ پوری کائنات دی جاندار چیزوں کے ساس نو زیادہ درود و سلام سب کے دو آمین بھائیو حضرت ایوب علیہ السلام نو اللہ پاک نے بڑی عزت نال نوازیا سی اللہ اپنے بندیاں نو مال دے کے بھی ازماندا ہے مال لے کے بھی ازماندا ہے آج امت مسلمہ کسے معاملے چ دیکھ لو بے صبری دا شکار ہے اللہ نے قرآن مجید چ فرمایا جس انسان چ صبر آ جائے نبینا ہوئے اودیاں اکھاں نہ ہون وہ اپنی نبینی بنائی چھن جان تے صبر کر لے اللہ دا شکوہ نہ کرے اللہ کریم فرما دے میں اس نبینے نو جنت دینا اپنے تے واجب سمجھ لینا ہے بیوہ عورت بیوہ ہو جائے وہ صبر کر جائے اور اپنے بچیاں نو پالے نبی پاک نے فرمایا وہ دے صبر دی وجہ تو اللہ انو عرش عظیم دا سایہ عطا فرما دے صبر والے نال اللہ پیار کرتا ہے قرآن کہتا ہے یا ایھا الذین آمنوا استعینوا بالصبر والصلاۃ ان اللہ مع الصابرین
वल्ला कोयो एक मुसाबरी अल्लाह सबर करने वाला मोहब्बत करदा है अज़ीज़ा ने मन मेरे रब्बे करीम ने फरमाया हे वतोहा दे चरे वालिया वल्लैल दिया ज़ुल्फ़ा वालिया माज़ाब दे काजल वालिया हाल मशा दे सीने वालिया सिराजे मुनी दे चरे वालिया बदरे मुनी दे मका वालिया हामिन दे कुनर वालिया ताहा दी शान वालिया मुजम्मल दे कमनी वालिया मुदस्सर दी चादर के सोन वालिया हमार मई तजर मई ताओ वला किन अल्लाह फरमा दे तैने पाक वालिया मायन ते पर हवा दिया पाप दुनिया वाले आओ कदन रात कल्लू बावा जो का के समान दे तेरे वाले आओ यासीन वल कुरान अल हकीम दे ताज वाले हे कमली वालिया सोनिया महबूबा फरमा जे जे रब्बे जलीह हुकम किए फर्ज करना चाह रहा मुसलमान भाइयो इमाम अंबिया हसनैन दे नाल जानो प्यार करन वालिया अल्लाह जानदा अल्लाह दे के वे अजमानदा अल्लाह लै के वे अजमानदा है हजरत अय्यूब नबी कौन है सवार ते जुमेरात दे दिन अल्लाह दे दरबार चमल पहुंचदे ने सवार ते जुमेरात दे दिन अल्लाह पाक दे दरबार चमल पहुंचदे ने अल्लाह पाक दे नबियां दे अमल वे सारी दुनिया दे अमल ने एक पासे मेरे कल्ले साबर अय्यूब नबी दे अमल ने सवार और जुमेरात दे दिन अल्लाह दे दरबार च अमल पहुंचदे सवार ते जुमेरात दा रोजा रखिया कर सवार ते जुमेरात नू असर दे वेले अमल पहुंचदे ने असर वाले फरिश्तियां दी ड्यूटी बदल दी है अल्लाह दे नबी फरमांदे ने मैं रोजा रखदा सवार ते जुमेरात दा जदों अल्लाह पाक पुछण फरिश्ते मेरे नबी नू किस हाल च छड के आए जे ते फरिश्ते कहण अल्लाह तेरा नबी रोजे दी हालत च सी कितना अजीम अमल सवार ते जुमेरात दा रोजा रखिया करो नबी पाक ने सवार ते जुमेरात दा रोजा रखिया सवार ने फरमाया मेरी विलादत दा दिन है मेरे भाइयो ये छोटे छोटे अमल करिया करो बड़े उच्चे अमल बड़ा माल दिता सी अल्लाह ने शैतान ने बोली मारी अल्लाह सोनिया जिन्हों तू इना कुछ दिता हो तेन सजदे ना करे ते होर की करे की दिता सी अल्लाह ने 7000 भेडा बकरियां दितिया सी 3000 ऊठा दितिया सी 7000 भेडा बकरियां दा मालक 3000 ऊठा दा मालक 700 गाइयां दा मालक 3000 ऊठा दा मालक 700 गाइयां दा मालक 500 बैलां दियां चोड़ियां दा मालक 500 गधे गधियां दा मालक 4 बीवियां ने कमो पेश 8 बेटे ते 8 बेटियां ने हजरत अय्यूब नबी नू अल्लाह पाक ने किन्ना जिम्मेदारा दिता सी जिथे निगाह जांदी सी निगाह हदे निगाह तक फसलां हजरत अय्यूब नबी दियां सन एना अमीर नबी एने लवेरे आला एने नबी भांडे आला पहुंच भांडे आला एना अजीम नबी हजरत अय्यूब नबी हल करना चाह रहा मैं वाला नबलुमन्ना कुम बेशही मिनल खौफ वल जुए मनक्स मिनल अमाल वल अनपस व समाराद मबशर साब बेरी अल्लाह दे के भी अजमांदा अल्लाह लै के भी अजमांदा है अल्लाह अपने बंदियां नू अजमांदा रहंदा है अल्लाह अपने बंदियां नू अजमांदा रहंदा है अर्ज करना चाह रहे जरा ध्यान मेरे वल मुहम्मद मुजतबा मुहम्मद मुस्तफा नू मानने वालो मेरे मदनी ताजदार हलीमा दे राजदार दा कलमा पढ़न वालो जरा ध्यान करिया जे किन्ना कुछ दिता है शैतान ने बोली मारी अल्लाह सोनिया तू सब वापस लै मैं वेखांगा अय्यूब तेनू सजदे करदा कि नहीं अल्लाह पाक फरमांदे ने जाओ बलीसा मेरे नबी नु अजमैश पा दिता ही इन्ना वजद ना साबरन जिवें मर्जी अजमा ला मेरा नबी तेनु साबर ही मिलेगा शैतान ने बोली मारी अल्लाह ने हम्मा जगाया पैगंबर ने व्या के वखा दिती जरा ध्यान करी ना हसदा वसदा कारे
ਹੱਸਦਾ ਵਸਦਾ ਕਰ ਰਹੀ ਨਬੀ ਅਯੂਬ ਅਲੈਹਿਸ ਸਲਾਮ ਅੱਲਾ ਅੱਲਾ ਕਰ ਰਹੇ ਨੇ। ਆਉਣ ਵਾਲੇ ਨੇ ਵੇਖਿਆ ਨਾ ਫਸਲਾਂ ਪੱਕੀਆਂ ਨੇ, ਸ਼ੈਤਾਨ ਨੇ ਵੀ ਘਾਹ ਬੂਟ ਇਕੱਠਾ ਕੀਤਾ ਜਿਵੇਂ ਤੂੰ ਕਚਰਾ ਕਰਕੇ ਇਕੱਠਾ ਉਹਨੂੰ ਅੱਗ ਲਾ ਦੇਣਾ। ਇਹਨੇ ਅੱਗ ਦਾ ਭੰਬੋਕਾ ਚਲਾਇਆ, ਜਿੱਧਰ ਹਵਾ ਜਾਂਦੀ ਏ ਫਸਲਾਂ ਸੜ ਕੇ ਸਵਾ ਹੋ ਗਈਆਂ। ਹਜ਼ਰਤ ਵੀਰਾ ਜਾਣਨਾ ਜ਼ਿਮੀਦਾਰ ਫਸਲ ਪੱਕੀ ਹੋਵੇ ਤੇ ਸੋਨੇ ਦੀ ਕਣੀ ਵੀ ਨਹੀਂ ਮੰਗਦਾ, ਯਾ ਅੱਲਾ ਸਾਡੇ ਸਾਲ ਦੀ ਰੋਜ਼ੀ ਏ। ਇਹ ਜ਼ਿਮੀਦਾਰ ਨਬੀ ਏ ਪਹਿਲਾਂ ਜਾਣਦਾ ਫਸਲਾਂ ਸੜ ਕੇ ਸਵਾ। ਵੀਰਾ ਧਿਆਨ ਕਰ, ਅੱਲਾ ਨਾ ਕਰੇ ਕੋਈ ਬੰਦਾ ਖਬਰ ਦੇਵੇ ਯਾਰ ਤੇਰੀ ਦੁਕਾਨ ਨੂੰ ਅੱਗ ਲੱਗ ਗਈ ਏ, ਬੰਦੇ ਨੂੰ ਭੁੱਲ ਜਾਂਦਾ ਸਭ ਕੁਝ। ਹਜ਼ਰਤ ਅਯੂਬ ਨਬੀ ਸਜਦੇ ਪੈਣੇ, ਆਉਣ ਵਾਲੇ ਨੇ ਖਬਰ ਦਿੱਤੀ ਏ ਹਜ਼ਰਤ ਤੁਹਾਡੀਆਂ ਫਸਲਾਂ ਸੜ ਕੇ ਸਵਾ ਹੋ ਗਈਆਂ ਨੇ। ਕਹਿੰਦੇ ਅੱਲਾ ਜੀ ਨਾ ਇਜ਼ਾ ਸਾਬਤ ਹੁਮ ਮੁਸੀਬਤ ਕਾਲੂ ਇਨਾ ਲਿਲਾਹਿ ਵ ਇਨਾ ਇਲੈਹਿ ਰਾਜਿਊਨ। ਅੱਲਾ ਦਾ ਮਾਲ ਸੀ, ਅੱਲਾ ਨੇ ਦਿੱਤਾ, ਉਹਨੇ ਵਾਪਸ ਲੈ ਲਿਆ, ਮੈਂ ਆਪਣੇ ਰੱਬ ਤੇ ਰਾਜ਼ੀ ਏ। ਆਉਣ ਵਾਲੇ ਨੇ ਖਬਰ ਦਿੱਤੀ ਏ ਹਜ਼ਰਤ ਫਸਲਾਂ ਸੜ ਕੇ ਸਵਾ ਹੋ ਗਈਆਂ ਨੇ, ਸਾਰੀਆਂ ਫਸਲਾਂ ਸੜ ਗਈਆਂ ਨੇ। ਹਜ਼ਰਤ ਅਯੂਬ ਨਬੀ ਕਹਿੰਦੇ ਨੇ ਅੱਲਾ ਜੀ ਨਾ ਇਜ਼ਾ ਸਾਬਤ ਹੁਮ ਮੁਸੀਬਤ ਕਾਲੂ ਇਨਾ ਲਿਲਾਹਿ ਵ ਇਨਾ ਇਲੈਹਿ ਰਾਜਿਊਨ। ਅੱਲਾ ਦਾ ਮਾਲ ਸੀ, ਉਹਨੇ ਦਿੱਤਾ ਤੇ ਉਹਨੇ ਵਾਪਸ ਲੈ ਲਿਆ, ਮੈਂ ਆਪਣੇ ਰੱਬ ਦੇ ਕੰਮਾਂ ਤੇ ਰਾਜ਼ੀ ਏ। ਹਜ਼ਰਤ ਅਯੂਬ ਨਬੀ ਸਜਦੇ ਪਏ, ਸ਼ੈਤਾਨ ਨੇ ਵੇਖਿਆ ਗੱਲ ਹੀ ਨਹੀਂ ਬਣੀ ਏ, ਇਹ ਤੇ ਅੱਲਾ ਪਾਕ ਦਾ ਸ਼ਿਕਵਾ ਹੀ ਨਹੀਂ ਕੀਤਾ, ਇੰਨੀਆਂ ਫਸਲਾਂ ਸੜੀਆਂ ਨੇ। ਆਉਣ ਵਾਲੇ ਨੇ ਖਬਰ ਦਿੱਤੀ ਏ ਕਿਤੇ ਗੁਜ਼ਰ ਮੁਤਾਬਕ ਵੇ ਬਹੁਤ ਮੁਸ਼ਕਲ, ਜਿਤੇ ਅੱਗੇ ਵਰਤਾਨ ਨੂੰ ਦਹੀ ਜਾਣਾ ਏ, ਨਾ ਦੇਵੇਂ ਤੇ ਚਾਂਦੀ ਦੀ ਛਾਪ ਵੀ ਨਹੀਂ, ਕਿਤੇ ਸੋਨਾ ਹੰਡਾਉਣ ਨੂੰ ਦਹੀ ਜਾਣਾ ਏ, ਕਿਤੇ ਗਲ ਚ ਪਾਟੀਆਂ ਲੀਰਾਂ ਨੇ, ਕਿਤੇ ਰੇਸ਼ਮ ਹੰਡਾਉਣ ਨੂੰ ਦਹੀ ਜਾਣਾ ਏ। ਦਿਲ ਕਰੇ ਪੈਗੰਬਰ ਨੂੰ ਰੋਗ ਲਾਵੇ, ਤੰਦਰੁਸਤੀ ਕਰਾਉਣ ਨੂੰ ਦਹੀ ਜਾਣਾ ਏ। ਦੇ ਕੇ ਯੂਸਫ ਨੂੰ ਤਾਜ ਪੈਗੰਬਰੀ ਦਾ, ਤਖਤ ਮਿਸਰ ਦੇ ਉੱਤੇ ਬਿਠਾ ਦੇਣਾ ਏ। ਹੈ ਇੱਕੋ ਹੀ ਹਿਮਾਲੇ ਅੰਗੂਰਾਂ ਦੇ, ਕੁਝ ਮਿੱਠੇ ਨੇ ਕੁਝ ਖੱਟੇ ਨੇ, ਵਾਹ ਮੌਲਾ ਤੇਰੀਆਂ ਕੁਦਰਤਾਂ ਦੇ ਕਿਆ ਸੋਹਣੇ ਨਕਸ਼ੇ ਕੱਟੇ ਨੇ। ਹੈ ਇੱਕੋ ਹੀ ਹਿਮਾਲੇ ਅੰਗੂਰਾਂ ਦੇ, ਕੁਝ ਮਿੱਠੇ ਨੇ ਕੁਝ ਖੱਟੇ ਨੇ, ਕਿਤੇ ਅਗਲੇ ਡੰਗ ਦੀ ਜੁੜਦੀ ਨਹੀਂ, ਕਈ ਦਿਨ ਦੇ ਫਿਰਦੇ ਛੱਟੇ ਨੇ, ਕਈ ਪੀਰੀ ਵਿੱਚ ਜਵਾਨ ਦਿਸਣ, ਕਈ ਵਿੱਚ ਜਵਾਨੀ ਬੁੱਢੇ ਨੇ, ਕਿਤੇ ਚਿਹਰੇ ਚੋ ਚੋ ਕਰਦੇ ਨੇ, ਕਿਤੇ ਰੰਗ ਰਿੰਦੇ ਉੱਡੇ ਨੇ, ਕਈ ਮਾਰੇ ਹੋਏ ਨਸੀਬਾਂ ਦੇ, ਕੋਈ ਬਹੁਤੇ ਕਰਮਾਂ ਵਾਲੇ ਨੇ। ਕਈ ਬੰਦਿਆਂ ਦੀ ਅੱਲਾ ਜਾਣਦਾ ਹੈ ਕਿਤੇ ਗਮਾਂ ਤੋਂ ਛੁੱਟੀ ਮਿਲਦੀ ਨਹੀਂ, ਕੋਈ ਖੁਸ਼ੀਆਂ ਦੇ ਵਿੱਚ ਅੱਟੇ ਨੇ। ਹੈ ਇੱਕੋ ਹੀ ਵੱਲ ਅੰਗੂਰਾਂ ਦੀ, ਕੁਝ ਮਿੱਠੇ ਨੇ ਕੁਝ ਖੱਟੇ ਨੇ। ਕਈਆਂ ਬੰਦਿਆਂ ਦੇ ਚਿਹਰੇ ਵੇਖਣ ਨੂੰ ਬੜੇ ਸੋਹਣੇ, ਅੰਦਰ ਦੁੱਖਾਂ ਨੇ ਮਾਰ ਮੁਕਾਇਆ ਹੈ। ਕਈ ਬੰਦੇ ਯਾਰਾਂ ਅੱਗੇ ਦੁੱਖ ਫੋਲ ਲੈਂਦੇ, ਪਰ ਕਈ ਟਿੱਟ ਦੁੱਖ ਕਬਰਾਂ ਨੂੰ ਲੈ ਜਾਂਦੇ। ਕਈ ਬੰਦੇ ਭੰਡਾ ਪੰਡੋਰੀਆ ਕਿੰਨਾ ਕੁ ਪਾਰ, ਉਹਨੇ ਇੱਕ ਮੁੜ ਚੁੱਕ ਤੇ ਦੂਜੀ ਤਿਆਰ। ਵੀਰੋ ਅੱਲਾ ਜਾਣਦਾ ਕਈਆਂ ਦੇ ਪਹਿਲੇ ਦੁੱਖ ਨਹੀਂ ਮੁੱਕਦੇ ਤੇ ਦੂਸਰੇ ਦੁੱਖ ਸ਼ੁਰੂ ਹੋ ਜਾਂਦਾ, ਦੂਜਾ ਨਹੀਂ ਮੁੱਕਦਾ ਤੇ ਤੀਜਾ ਸ਼ੁਰੂ। ਕਈ ਬੰਦੇ ਦੁੱਖਾਂ ਦਾ ਪਾਰ ਚੁੱਕ ਕੇ ਕਬਰਾਂ ਨੂੰ ਤੁਰ ਪੈਂਦੇ ਨੇ, ਦੁੱਖ ਬੰਦੇ ਦੇ ਪੱਲੇ ਕੀ ਛੱਡਦੇ ਨੇ, ਦੁੱਖ ਬੰਦੇ ਨੂੰ ਸ਼ੂਗਰ ਕਰਾ ਦਿੰਦੇ ਨੇ, ਦੁੱਖ ਬੰਦੇ ਨੂੰ ਬਲੱਡ ਪ੍ਰੈਸ਼ਰ ਹਾਈ ਕਰਾ ਦਿੰਦੇ ਨੇ, ਦੁੱਖ ਬੰਦੇ ਦਾ ਅੰਦਰ ਖਾ ਜਾਂਦੇ ਨੇ। ਅੱਲਾ ਜਾਣਦਾ ਇੱਕੋ ਮਾਂ ਦੀਆਂ ਤੀਆਂ, ਇੱਕੋ ਬਾਪ ਦੇ ਪੁੱਤਰ, ਇੱਕੋ ਕੋਠੀਆਂ ਕਾਰਾਂ, ਇੱਕੋ ਸਾਈਕਲ ਵੀ ਨਹੀਂ, ਇੱਕ ਮਰੱਬਿਆਂ ਦਾ ਮਾਲਕ, ਇੱਕੋ ਸਿਰ ਲਕਾਉਣ ਜੋਗਾ ਕੁੱਲਾ ਵੀ ਨਹੀਂ, ਸਹੀ ਮਾਰੇ ਹੋਏ ਨਸੀਬਾਂ ਦੇ। ਜੇ ਕਦੀ ਵੇਖਣਾ ਹੋਵੇ ਇੱਕ ਬਾਪ ਦੇ ਪੰਜ ਪੁੱਤਰ ਨੇ, ਇੱਕ ਕਾਰਾਂ ਤੇ ਫਿਰਦਾ ਹੈ, ਇੱਕ ਕੋਲ ਰਕਸ਼ੇ ਜਿੰਨਾ ਕਰਾਇਆ ਨਹੀਂ, ਕਈ ਮਾਰੇ ਹੋਏ ਨਸੀਬਾਂ ਦੇ, ਕੋਈ ਬਹੁਤੇ ਕਰਮਾਂ ਵਾਲੇ ਨੇ। ਕਿਤੇ ਲੱਸੀ ਪੀਣ ਨੂੰ ਲੱਭਦੀ ਨਹੀਂ, ਕੁੱਤੇ ਦੁੱਧੀ ਪਾਲੇ ਨੇ, ਕਿਤੇ ਗਮਾਂ ਤੋਂ ਛੁੱਟੀ ਮਿਲਦੀ ਨਹੀਂ। ਕਈਆਂ ਪਿੰਡਾਂ ਚ ਲੋਕੋ
ਗਰੀਬਾਂ ਨੂੰ ਚਾਹ ਨਸੀਬ ਨਹੀਂ ਤੇ ਚੌਧਰੀਆਂ ਦੇ ਕੁੱਤੇ ਦੁੱਧ ਅੱਗੇ ਪਾਇਆ ਹੈ, ਚੱਟ ਕੇ ਪਾਸੇ ਹੁੰਦੇ ਨੇ, ਦੁੱਧ ਦੋਹਰੀਆਂ ਚ ਪਿਆ ਰਹਿੰਦਾ। ਕਈਆਂ ਦੇ ਕੁੱਤਿਆਂ ਨੂੰ ਦੁੱਧ ਲੱਭਦਾ ਹੈ ਤੇ ਕਈਆਂ ਦੇ ਬੱਚੇ ਚਾਹ ਨੂੰ ਤਰਸਦੇ। ਹਜ਼ਰਤ ਯੂਬ ਨਬੀ ਤੇ ਐਡੀ ਵੱਡੀ ਅਜ਼ਮਾਇਸ਼, ਫਸਲਾਂ ਸਾਰੀਆਂ ਸੜ ਗਈਆਂ ਨੇ, ਕਹਿੰਦੇ ਨੇ ਅੱਲਾਜ਼ੀਨਾ ਇਜ਼ਾ ਸਾਬਤਹੁਮ ਮੁਸੀਬਤੁਨ ਕਾਲੂ ਇਨਾ ਲਿਲਾਹਿ ਵਾ ਇਨਾ ਇਲੈਹਿ ਰਾਜਿਊਨ। ਅੱਲਾ ਦਾ ਮਾਲ ਸੀ, ਅੱਲਾ ਨੇ ਲਿਆ, ਅੱਲਾ ਨੇ ਦਿੱਤਾ ਸੀ, ਹੁਣ ਨਹੀਂ ਵਾਪਸ ਲੈ ਲਿਆ। ਸ਼ੈਤਾਨ ਨੇ ਵੇਖਿਆ ਗੱਲ ਨਹੀਂ ਬਣੀ, ਆਉਣ ਵਾਲੇ ਨੇ ਖਬਰ ਦਿੱਤੀ ਏ ਹਜ਼ਰਤ ਤੁਹਾਡੀਆਂ 7000 ਭੇਡਾਂ ਬੱਕਰੀਆਂ ਅੱਲਾ ਨੂੰ ਪਿਆਰੀਆਂ ਹੋ ਗਈਆਂ ਏ, ਉਹ ਵੀ ਰਾਜ ਬਰਬਾਨੀ ਦਾ ਇੱਕ ਲੇਲਾ ਮਰ ਜਾਏ, ਕਿੰਨੇ ਦਿਨ ਮਨਖ ਲੱਗਾ ਰਹਿੰਦਾ ਏ। ਫਿਰ ਉਹ 10 ਰੁਪਈਏ ਜੇਬ ਚੋਂ ਡਿੱਗ ਪਣ, ਬੰਦਾ ਸਾਰੀਆਂ ਜੇਬਾਂ ਫੋਲਦਾ ਏ, ਯਾਰ ਇਸ ਜੇਬ ਚ ਨਾ ਪਾ ਲਿਆ ਏ, ਇਸ ਜੇਬ ਚ ਨਾ ਪਾ ਲਿਆ ਏ, ਦਸਾਂ ਦੀ ਕਾਤ ਕੀ ਏ, 100 ਦੀ ਕੀ ਔਕਾਤ ਏ, ਪਰ 100 ਡਿੱਗ ਪਏ। ਬੰਦੇ ਨੂੰ ਇੱਕ ਨਾ ਜੇਬਾਂ ਫੋਲਣੀਆਂ ਪੈਂਦੀਆਂ ਨੇ, ਯਾਰ ਮੈਂ ਇਸ ਜੇਬ ਚ ਪਾਇਆ ਸੀ, ਇਸ ਜੇਬ ਚ ਪਾਇਆ ਹੋਣਾ ਏ। ਬੰਦਾ ਆਪਣੀਆਂ ਸਾਰੀਆਂ ਜੇਬਾਂ ਵੇਖਦਾ ਏ, ਆਉਣ ਵਾਲੇ ਨੇ ਖਬਰ ਦਿੱਤੀ ਏ ਹਜ਼ਰਤ ਤੁਹਾਡੀਆਂ 7000 ਭੇਡਾਂ ਬੱਕਰੀਆਂ ਅੱਲਾ ਨੂੰ ਪਿਆਰੀਆਂ ਹੋ ਗਈਆਂ ਨੇ। ਹਜ਼ਰਤ ਸਜਦੇ ਪਏ ਨੇ, ਅੱਲਾਜ਼ੀਨਾ ਇਜ਼ਾ ਸਾਬਤਹੁਮ ਮੁਸੀਬਤੁਨ ਕਾਲੂ ਇਨਾ ਲਿਲਾਹਿ ਵਾ ਇਨਾ ਇਲੈਹਿ ਰਾਜਿਊਨ। ਅੱਲਾ ਦਾ ਮਾਲ ਸੀ, ਉਹਨੇ ਦਿੱਤਾ ਤੇ ਉਹਨੇ ਵਾਪਸ ਲੈ ਲਿਆ, ਮੈਂ ਆਪਣੇ ਰੱਬ ਤੇ ਰਾਜ਼ੀ ਏ। ਆਉਣ ਵਾਲੇ ਨੇ ਖਬਰ ਦੇ ਦਿੱਤੀ ਏ ਹਜ਼ਰਤ ਤੁਹਾਡੇ 3000 ਊਠ ਲੁੱਟੇ ਪੁੱਟੇ ਗਏ ਨੇ, ਫਸਲਾਂ ਚਿੱਜੜ ਗਈਆਂ ਨੇ, ਬੱਕਰੀਆਂ ਮਰ ਗਈਆਂ ਨੇ। ਕਹਿੰਦੇ ਨੇ ਅੱਲਾ ਨੇ ਦਿੱਤਾ ਸੀ, ਉਹਨੇ ਵਾਪਸ ਲੈ ਲਿਆ, ਆਉਣ ਵਾਲੇ ਨੇ ਖਬਰ ਦੇ ਦਿੱਤੀ ਏ। ਹਜ਼ਰਤ ਜੀ 3000 ਊਠਾਂ ਅੱਲਾ ਨੂੰ ਪਿਆਰੀਆਂ ਹੋ ਗਈਆਂ ਨੇ, 700 ਗਾਈਆਂ ਵੀ ਅੱਲਾ ਨੂੰ ਪਿਆਰੀਆਂ ਹੋ ਗਈਆਂ ਨੇ। ਅਯੂਬ ਨਬੀ ਫਿਰ ਵੀ ਸਾਬਰ ਸਜਦੇ ਪਏ ਹੋਏ ਨੇ, ਆਸਮਾਨ ਵਾਲਾ ਵੇਖਦਾ ਪਿਆ, ਆਉਣ ਵਾਲੇ ਨੇ ਖਬਰ ਦੇ ਦਿੱਤੀ ਹੈ ਹਜ਼ਰਤ ਨਾਬ ਜੀ ਸਾਰਾ ਕੁਝ ਹੀ ਤਬਾਹ ਹੋ ਗਿਆ ਹੈ। ਕਹਿੰਦੇ ਨੇ ਅੱਲਾਜ਼ੀਨਾ ਇਜ਼ਾ ਸਾਬਤਹੁਮ ਮੁਸੀਬਤੁਨ ਕਾਲੂ ਇਨਾ ਲਿਲਾਹਿ ਵਾ ਇਨਾ ਇਲੈਹਿ ਰਾਜਿਊਨ। ਅੱਲਾ ਪਾਕ ਦੀਆਂ ਮਰਜ਼ੀਆਂ ਨੇ, ਮੈਂ ਮਾਂ ਦੇ ਪੇਟ ਚੋਂ ਕੁਝ ਵੀ ਲੈ ਕੇ ਨਹੀਂ ਆਇਆ, ਉਹਨੇ ਦਿੱਤਾ ਸੀ ਉਹਨੇ ਵਾਪਸ ਲੈ ਲਿਆ। ਸਜਦੇ ਪਏ ਹੋਏ ਨੇ, ਆਉਣ ਵਾਲੇ ਨੇ ਵੇਖੇ ਤੇ ਗੱਲ ਹੀ ਨਹੀਂ ਬਣੀ, ਸ਼ੈਤਾਨ ਦੇ ਮੂੰਹ ਤੇ ਥੱਪੜ ਵੱਜਾ, ਇਹਨੇ ਬੱਕਰੀਆਂ ਦਾ ਛੇਡੂ ਬਣ ਕੇ ਹੱਥ ਛਾਂਟਾ ਫੜਿਆ ਤੇ ਆਣ ਨਬੀ ਯੂਬ ਦੇ ਕੋਲ ਸਜਦੇ ਪੈਣ। ਆਂਦੇ ਕੀ ਨੇ, ਜਿਸ ਮਾਲ ਤੇ ਡੰਗਰ ਤੇਰਾ ਇੱਕ ਵੀ ਨਾ ਛੱਡਿਆ, ਉਸੇ ਦੇ ਅੱਗੇ ਐਵੇਂ ਝੋਲਾ ਤੂੰ ਅੱਡਿਆ। ਹਜ਼ਰਤ ਅਯੂਬ ਨਬੀ ਦੇ ਜ਼ਖਮਾਂ ਤੇ ਨਮਕ ਛਿਣਕਿਆ, ਇਸ ਬੇਈਮਾਨ ਨੇ ਸੱਟ ਮਾਰੀ, ਆਣ ਕੇ ਦਲਾਸਾ ਦੇਣ ਦੀ ਬਜਾਏ ਸ਼ੈਤਾਨ ਕੀ ਕਹਿੰਦਾ ਹੈ, ਕਹਿੰਦੇ ਨੇ ਜਿਸ ਮਾਲ ਤੇ ਡੰਗਰ ਤੇਰਾ ਇੱਕ ਵੀ ਨਾ ਛੱਡਿਆ, ਉਸੇ ਦੇ ਅੱਗੇ ਐਵੇਂ ਝੋਲਾ ਤੂੰ ਅੱਡਿਆ। ਕਹਿੰਦਾ ਅਯੂਬ ਰੱਬ ਵਹਿਮ ਥੀ ਕੱਢਿਆ, ਹੋ ਗਿਆ ਦਿਲ ਇੱਕ ਥਾਂ। ਹਜ਼ਰਤ ਅਯੂਬ ਨਬੀ ਕਹਿੰਦੇ ਨੇ, ਅੱਗੇ ਤੇ ਮੈਂ ਮਾਲ ਦੇ ਧਿਆਨੇ ਲੱਗ ਜਾਣਾ ਸਾਂ, ਹੁਣ ਉਹ ਵੀ ਟਾਈਮ ਆਪਣੇ ਮਾਲਕ ਦੀ ਯਾਦ ਚ ਗੁਜ਼ਾਰਾ ਕਰਾਂਗਾ। ਵਾਲਾ ਨਬਲੂ ਅੰਨਾ ਕੁੰਬੇ ਸ਼ਹੀ ਮਿਨਲ ਖੌਫੀ ਵਲ ਜੁਮੈ ਮਨਕ ਸਿਮ ਮਿਨਲ ਅਮਾਲ ਵਲ ਅਨਪਸ ਵ ਸਮਾਰਾਦ ਵ ਬਸ਼ਰ ਸਾ ਬਰੀ ਅੱਲਾ ਦੇ ਕੇ ਵੀ ਅਜ਼ਮਾਉਂਦਾ, ਅੱਲਾ ਲੈ ਕੇ ਵੀ ਅਜ਼ਮਾਉਂਦਾ ਹੈ। ਅੱਲਾ ਆਪਣੇ ਬੰਦਿਆਂ ਨੂੰ ਅਜ਼ਮਾਉਂਦਾ ਰਹਿੰਦਾ ਹੈ, ਅੱਲਾ ਆਪਣੇ ਬੰਦਿਆਂ ਨੂੰ ਵੇਖਦਾ ਰਹਿੰਦਾ ਵੇ। ਹਜ਼ਰਤ ਅਯੂਬ ਨਬੀ ਸਜਦੇ ਪੈਣ, ਸ਼ੈਤਾਨ ਨੇ ਵੇਖਿਆ ਗੱਲ ਨਹੀਂ ਬਣੀ ਏ, ਕਹਿੰਦੇ ਨੇ ਅੱਗੇ ਮਾਲ ਦਾ ਮਸਲਾ, ਹੁਣ ਇਮਾਨ ਦਾ ਮਸਲਾ ਏ। ਕਹਿੰਦੇ ਮੈਂ ਅੱਲਾ ਦੇ ਕੰਮਾਂ ਤੇ ਰਾਜ਼ੀ, ਸ਼ੈਤਾਨ ਨੇ ਭਚਾਲ ਲਿਆਉਂਦਾ, 8 ਬੇਟੀਆਂ ਤੇ 8 ਬੇਟੇ ਅਯੂਬ ਨਬੀ ਦੇ। ਮੇਰੇ ਵੀਰਾ ਧਿਆਨ ਕਰਨਾ, ਜ਼ਮੀਨ ਦੇ ਉੱਤੇ ਛੱਤ ਡਿੱਗੀ ਏ ਨਾ,
अठ बेटियां अठ बेटे ने अल्लाह जानदा जरा ध्यान करया जे फिर ने पचाल लियांदा है अल्लाह जीना साबतुहुम मुसीबतुन कालू इन्ना लिल्लाह व इन्ना इलैहि राजिऊन इन्हें पचाल लियांदा है ना अठ बेटियां ते अठ बेटे अल्लाह नू प्यारे हो गए ने छत डिग पी है ना अचानक हादसा रू नमा आया बेटियां बेटे अल्लाह नू प्यारे जिदा करो अठ तुरन मैं बुखारी च पढ़िया सही बुखारी च लिखिया नबी पाक दा आखरी पुत्र एदा नाम इब्राहिम है नबी पाक दी जोली दे विच मेरे नबी करीम दी बेटियां दी बाबा मेरे वीर ली दुआई कर छड़ो ना आप फरमांदे ने बेटी तेरे वीर तन जाननी है तेरे बाबे कोल तेरे वीर दे दर्द वेख नहीं जांदे वाकई मापिया को लाद दे दुख वेख नहीं जांदे मेरे भाई इमरान ने कहा सी ना के जवान साडे अजीज कोई फौत होए ने अचानक अटैक होया है मेरा उस मुनासबत ना मैं मौजू सिलेक्ट कीता ध्यान मेरे वल जो मौतां ते सबर नहीं हुंदे पर सबर करने पैंदे ने अठ बेटियां अठ बेटे नबी अय्यूब दे अल्लाह नू प्यारे होए ने मेरे नबी दा वीरा आखरी पुत्र सैयदा वीरा सुनो मारिया किप्तिया दे पेट चो इंज मेरे नबी ने झोली च पाया मेरे नबी दी बेटियां दी बाबा मेरे वीर नी तवाई कर छड़ो ना आपने झोली च पुत्र पाया अल्लाह जे बख्श देवे ते तेनू मुश्किल कोई नहीं जे अज मैं वी अल्लाह सोनिया दुआ करना है मेरे मां बाप नूं सेहत दे दे तू ही कदी रात उठ के पुछिया करना मेरे माई बाप खैर है के नहीं इंज झोली च पुत्र पाया मेरे नबी फरमांदे ने अल्लाह जे बख्श देवे ते तेनू मुश्किल कोई नहीं पैसे तां देवे ते तेनू मुश्किल कोई नहीं पर अल्लाह ते नबूवत दा बाग हमेशा लई साफ करना चाहुंदे सी कल कोई ए ना कवे उत्थे मेरे नबी दा पुत्र इंज करदा सी उत्थे मेरे मुहम्मद दा पुत्र इंज करदा सी अचानक मेरे नबी दे पुत्र ने आखरी हिचकी लई मेरे मुहम्मद दी गोद खाली हो गई मेरे नबी करीम फरमांदे ने इब्राहिम इन्हां ते मक्के दी जुदाई ते दुख नहीं पहुंचे आओ जिला तेरी जुदाई दे सदमे ने दिता है हर ऐसी कोई बात ना करा अगर तेरी लाश ते कूक मारिया ठंड पैंदी मैं ऐसा वैन पांदा कयामत तक नसीहत हो जांदी पर ऐसी कोई बात ना करा जिना अर्श वाला नाराज हो जे अल्लाह जीना इजा साबतुहुम मुसीबतुन डेढ़ साल का पुत्र बाप दिया अखां दा तारा बन जांदा है उंगल ना लग के चलना सिख लैंदा है इंज करके मेरे मुस्तफा मेरे वीरा ध्यान कर डेढ़ साल दा पुत्र साबी आंदे ने मैं नबी पाक नू कदी इन्ना रोंदा नहीं वेख्या अंस कहंदे मैं नबी पाक नू कदी इन्ना रोंदा नहीं वेख्या मुस्तफा ने झोली च पाया इत्थों टुरन जनाजे गबरूआं दे कल पैन लबास फकीरां दा इत्थे रोना पवे शहजादियां नू इत्थे मंदा हाल वजीरां दा तदबीरां दे चारे नहीं चलदे जो तीर वजे तकदीरां दा ए उमरा नहीं वेखदा ए जवान मयता नहीं वेखदा ए बुढ़े बाप नहीं वेखदा इस मौत ने वीरां बच्चे जवान नहीं वेखे इस मौत ने दिन पाए नहीं वेखे इस मौत ने दुल्हां दियां हत्थां दियां मेहंदियां नहीं वेखियां ना इन्हें सुहाग नहीं वेखे इन्हें सुहागना नहीं वेखनियां इन्हें वीरां ध्यान करन बड़ी वड्डी गल समझाण लगा है निके निके बच्चे नहीं वेखदी जवान बच्चे नहीं वेखदी वीरां ध्यान करन जिन्नू मौत आउंदी है ओहदियां ही खुशियां मुकदियां ने पिछलियां दियां नहीं मुकदियां ना 21 साल ते मेरे बाप नू गैर दुनिया तो है साडे बाप ने एक दी भी खुशी नहीं वेखी असी सारियां वेखण दे आं इह गल सच्ची है जिहड़ा टुरदा है ओहदियां ही खुशियां मुक जांदियां ने ओहदी जिंदगी मुक जांदी है ओहदियां बहारां मुक जांदियां ने पिछलियां दियां नहीं मुकदियां एक दो तीन दिन चार दिन कम करदे ने फिर अपने कम्मां नू लग पैंदे ने फिर ओह दुनिया च रहण लग पैंदे ने फिर ओह कमरे भी भुल जांदे ने चार पाइयां भी भुल जांदे ने
ਨਹੀਂ ਮੌਤ ਕਿਸੇ ਨੂੰ ਛੋੜ ਦੇਜੇ, ਚੁਣ ਚੁਣ ਕੇ ਕਲੀਆਂ ਤੋੜ ਦੇਜੇ, ਮੁੱਖ ਪਿਆਰਿਆਂ ਵੱਲੋਂ ਮੋੜ ਦੇਜੇ, ਇੱਥੋਂ ਕੱਲੇ ਹੋ ਗਏ ਜੋੜੇ ਨੇ, ਕਈਆਂ ਹੱਥੀ ਪੁੱਤਰ ਤੋਰੇ ਨੇ, ਜਵਾਨ ਪੁੱਤਰ ਦੁਨੀਆਂ ਤੋਂ ਜਾਣ, ਮਾਪੇ ਜ਼ਿੰਦਾ ਹੀ ਕਬਰੀ ਪਹੁੰਚ ਜਾਂਦੇ ਨੇ, ਮੈਂ ਕਈਆਂ ਬਾਬਿਆਂ ਨੂੰ ਵੇਖਿਆ ਮਿੱਟੀਆਂ ਪਾ ਰਹੇ ਹੁੰਦੇ, ਤੁਹਾਡੇ ਨਾਲ ਗੋਡੀ ਲਾਈ ਹੁੰਦੀ ਏ, ਇੰਜ ਕਰਕੇ ਨਾ ਜੀ ਡੰਡਾ, ਮੈਂ ਕਿਹਾ ਬਾਬਾ ਕਿਉਂ ਰੋਣਾ ਏ, ਤੁਹਾਡੀ ਨਾਲ ਖੂੰਡੀ ਲਾ ਕੇ ਰੋਂਦੇ, ਮਿੱਟੀ ਪਾ ਰਹੇ ਹੁੰਦੇ ਨੇ, ਆਉਂਦੇ ਨੇ ਪੁੱਤਰਾ ਵਾਰੀਆਂ ਮੇਰੀਆਂ ਸੀ ਮੱਲੀ ਤੂੰ ਜਾਣਾ ਏ, ਬੁੱਢੇ ਬਾਪ ਦਾ ਕਫਨ ਖੋਲ ਕੇ ਲਈ ਜਾਣਾ ਏ, ਇੱਥੋਂ ਕੱਲੇ ਹੋ ਗਏ ਜੋੜੇ ਨੇ, ਕਈਆਂ ਹੱਥੀ ਪੁੱਤਰ ਤੋਰੇ ਨੇ, ਕਈਆਂ ਮਾਪਿਆਂ ਪਾਏ ਵਿਛੋੜੇ ਨੇ, ਕਰ ਯਾਦ ਕਬਰ ਦੀਆਂ ਕੰਧਾਂ ਨੂੰ, ਰੱਖ ਯਾਦ ਕਫਨ ਦਿਆਂ ਬੰਦਾਂ ਨੂੰ, ਛੱਡ ਜਾਣਾ ਹੀ ਸਨ ਹਰਜੰਦਾਂ ਨੂੰ, ਫਾਨੀ ਚੰਦ ਦਿਨ ਜਗ ਤੇ ਚੀਕੇ ਨੇ, ਫਿਰ ਮੌਤ ਪਿਆਲਾ ਪਤਾ ਕਿੰਨਾ ਦਰਦ ਹੁੰਦਾ ਜਵਾਨ ਪੁੱਤਰਾਂ ਦਾ, ਮੈਂ ਵੇਖਿਆ ਮਾਪੇ ਕਬਰਾਂ ਵੇਖ ਕੇ ਉਮਰ ਗੁਜ਼ਾਰ ਦਿੰਦੇ, ਅੱਜ ਮੇਰੇ ਪੁੱਤਰ ਦੇ ਹਾਂਡੀ ਦਾ ਹਾਂਡੀ ਏਡਾ ਹੋ ਗਿਆ ਏ, ਅੱਜ ਮੇਰੇ ਪੁੱਤਰ ਦਾ ਹਾਂਡੀ ਏਡਾ ਹੋ ਗਿਆ ਏ, ਅੱਜ ਮੇਰੇ ਪੁੱਤਰ ਦੇ ਹਾਂਡੀ ਜੰਜੇ ਛੱਡਣ ਲੱਗ ਪੈਣੇ, ਅੱਜ ਮੇਰੇ ਪੁੱਤਰ ਦੇ ਹਾਂਡੀ ਦੇ ਬੱਚੇ ਹੋ ਗਏ ਨੇ, ਮਾਂ ਬਾਪ ਇੰਜ ਜਿੰਦਾ ਹੈ, ਜਰਾ ਧਿਆਨ ਇਹ ਪੁੱਤਰ ਨਲਾਇਕ ਜਿਹੜਾ ਪਿਓ ਦੀ ਕਬਰ ਭੁੱਲ ਜਾਂਦਾ ਹੈ, ਵੇਖ ਨਾ ਕਿੱਡੀ ਵੱਡੀ ਦਰਦ ਦੀ ਗੱਲ ਏ, ਹੱਥੇ ਪੁੱਤਰ ਤੋਰੇ ਨੇ, ਹਈਆਂ ਮਾਪਿਆਂ ਪਾਏ ਵਿਛੋੜੇ ਨੇ, ਕਰ ਯਾਦ ਕਬਰ ਦੀਆਂ ਕੰਧਾਂ ਨੂੰ, ਰੱਖ ਯਾਦ ਕਫਨ ਦਿਆਂ ਬੰਦਾਂ ਨੂੰ, ਛੱਡ ਜਾਣਾ ਹੀ ਸਨ ਫਰਜ਼ੰਦਾਂ ਨੂੰ, ਫਾਨੀ ਚੰਦ ਦਿਨ ਜਗ ਤੇ ਜੀ ਗਏ ਨੇ, ਫਿਰ ਮੌਤ ਪਿਆਲਾ ਪੀ ਗਏ ਨੇ, ਇੱਥੋਂ ਸਭ ਮੁਸਾਫਰ ਜੀ ਗਏ ਨੇ, ਉਹ ਨਹੀਂ ਉਰਨਾ ਯਾਰ ਪਿਆਰਿਆਂ ਨੇ, ਟਹਿ ਜਾਣਾ ਹੀ ਮੈਲ ਚ ਬਾਰਿਆਂ ਨੇ, ਇੱਥੇ ਕਾਵਾਂ ਵਾਂਗ ਬਸੇਰਾ ਏ, ਦੋ ਦਿਨ ਦਾ ਹੇਰਾ ਫੇਰਾ ਏ, ਮੇਰੇ ਵੀਰ ਮੁਸਾਫਰ ਸੋਚ ਰਾ, ਇਸ ਜੱਗ ਦਾ ਇੱਕੋ ਹੀ ਫੇਰਾ ਏ, ਇੱਥੋਂ ਨਜ਼ਰ ਬਚਾ ਕੇ ਤੁਰ ਚੱਲੀਏ, ਤੇਰਾ ਅੱਗੇ ਸਬਰ ਲਮੇਰਾ ਏ, ਅਵੇਖ ਕਬਰ ਦੀ ਵਾਦੀ ਨੂੰ, ਦੁਨੀਆਂ ਦੀ ਬਰਬਾਦੀ ਨੂੰ, ਕਦੀ ਕਬਰਾਂ ਚ ਜਾਇਆ ਕਰ, ਇਹ ਵੀ ਨਕਸ਼ੇ ਜਮਾ ਲਿਆ ਕਰ, ਅਕਬਰ ਮੇਰੇ ਦਾਦੇ ਦੀ ਏ, ਅਕਬਰ ਮੇਰੇ ਬਾਬੇ ਦੀ ਏ, ਅਕਬਰ ਮੈਨੂੰ ਲੋਰੀਆਂ ਦੇਣ ਵਾਲੀ ਮੇਰੀ ਮਾਂ ਦੀ ਏ, ਅਕਬਰ ਮੇਰੇ ਨਾਲ ਪਿਆਰ ਕਰਨ ਵਾਲੇ ਮੇਰੇ ਬੁੱਢੜੇ ਬਾਪ ਦੀ ਏ, ਇਹ ਢੇਰ ਕਬਰਾਂ ਦੇ ਚਿਹਰੇ ਨੇ, ਇਹਦੇ ਥੱਲੇ ਵਸਦੇ ਕਿਹੜੇ ਨੇ, ਕੁਝ ਤੇਰੇ ਨੇ ਕੁਝ ਮੇਰੇ ਨੇ, ਇਹ ਉਜੜਿਆਂ ਦਾ ਡੇਰਾ ਆਈ, ਸੁੰਜੇ ਮਹਿਲ ਤੇ ਮਾਰੀਆਂ ਛੱਡਣੇ ਨੀ, ਝੰਡੇ ਵਿੱਚ ਕਬਰਾਂ ਜਾ ਕੱਢਣੇ ਨੀ, ਘੜੀ ਚੱਲਦੀ ਚੱਲਦੀ ਰੁਕ ਜਾਣੀ, ਜਦੋਂ ਚਾਬੀ ਉਮਰ ਦੀ ਮੁੱਕ ਜਾਣੀ, ਨਬਜ਼ਾ ਰਹਿਣ ਹੱਕੀ ਮਾਂ ਦੇ ਹੱਥ ਬੜੀਆਂ, ਗੋਲੀ ਮੌਤ ਵਾਲੀ ਸੀਨੇ ਠੁੱਕ ਜਾਣੀ, ਅਸਾਂ ਸੁਣਿਆ ਪਿਆ ਦੇ ਦੇਸ਼ ਅੰਦਰ ਹੋਣੀਆਂ ਡਾਡੀਆਂ ਮੁਸ਼ਕਲਾਂ ਪਾਰੀਆਂ ਨੇ, ਇੱਕ ਕੋਠੜੀ ਮਿਲਣੀ ਰਹਿਣ ਨੂੰ ਵੇ, ਜਿਹਦੀਆਂ ਬੂਏ ਤੇ ਨਾ ਕੋਈ ਬਾਰੀਆਂ ਨੇ, ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਅੱਜ ਉਹਨਾਂ ਵੀ ਬਾਜ਼ੀਆਂ ਹਾਰੀਆਂ ਨੇ, ਦਿਨੇ ਰਾਤੀ ਜੋ ਤਰਸਦੇ ਦੀਦ ਨੂੰ ਸੀ, ਅੱਜ ਉਹਨਾਂ ਵੀ ਬਾਰੀਆਂ ਮਾਰੀਆਂ ਨੇ, ਜਦੋਂ ਫਿਜ਼ਾ ਚ ਆ ਕੇ ਖਜ਼ਾਨੇ ਰੁੱਤ ਬਦਲੀ, ਪੰਛੀ ਉੱਡ ਕੇ ਮਾਰ ਉਡਾਰੀਆਂ ਨੇ, ਨਾਸਰ ਮਦਨੀ ਝੂਠਾਈ ਜੱਗ ਸਾਰਾ, ਕੋਠਲੀ ਵਾਲਿਆ ਝੂਠਾਈ ਜੱਗ ਸਾਰਾ, ਸੱਜੀਆਂ ਅੱਲਾ ਰਸੂਲ ਦੀਆਂ ਯਾਰੀਆਂ ਨੇ, ਇੱਥੇ ਬੰਦੇ ਆ ਫਰਾਉਣਾ ਏ ਤੂੰ ਆਇਆ, ਫਰਾਉਣਿਆਂ ਨੂੰ ਜਾਣ ਪੈਂਦਾ ਏ, ਇੱਥੇ ਕਿਸੇ ਵੀ ਨਾ ਅੱਖਾਂ ਡੇਰਾ ਲਾਇਆ, ਇਸ ਦਿਲ ਨੂੰ ਮੈਂ ਬੜਾ ਸਮਝਾਇਆ, ਇਹਨਾਂ ਹੱਥ
ਥਾਂ ਨਾ ਲੈ ਹੁਣ ਬਦ ਬਣਾਇਆ ਪਰਾਉਣਿਆਂ ਨੂੰ ਜਾਣ ਪੈਂਦਾ ਏ ਪੁੱਛੀ ਉਹਨਾਂ ਮਾਵਾਂ ਕੋਲੋਂ ਉਹਨਾਂ ਦਾ ਕੀ ਹਾਲ ਏ ਤੁਰ ਗਿਆ ਜਿਨ੍ਹਾਂ ਕੋਲੋਂ ਗੱਭਰੂ ਜਵਾਨ ਏ ਉਹਨਾਂ ਮਾਵਾਂ ਵੀ ਦੁੱਖ ਸੀਨੇ ਲਾਇਆ ਪਰਾਉਣਿਆਂ ਨੂੰ ਜਾਣ ਪੈਂਦਾ ਏ ਵੇਖਣਾ ਕਿੱਡਾ ਵੱਡਾ ਦਰਦ ਏ ਨਬੀ ਪਾਕ ਦਾ ਡੇਢ ਸਾਲ ਦਾ ਪੁੱਤਰ ਏ ਆਪ ਇਹਨਾਂ ਰੋਏ ਨੇ ਬੁਖਾਰੀ ਚ ਲਿਖਿਆ ਇਹਨਾਂ ਦਾੜੀ ਹਿੰਜੂਆਂ ਨਾ ਭਰੀਏ ਇੱਥੇ ਅਯੂਬ ਨਬੀ ਏ ਅੱਠ ਬੇਟੇ ਨੇ ਅੱਠ ਬੇਟੀਆਂ ਏ ਓਏ ਮਾਂ ਨੇ ਜੰਮੇ ਲਹਿਦਾ ਲਹਿਦਾ ਹੋਣ ਤੇ ਟੋਰ ਪੰਜਾਂ ਦਿਨਾਂ ਦੀ ਵਿੱਥ ਨਾਲ ਪੈਣ ਤੇ ਮਾਵਾਂ ਮਰ ਜਾਂਦੀਆਂ ਨੇ ਵੇ ਪੁੱਤਰੋ ਮੈਂ ਜੰਮੇ ਲਹਿਦਾ ਲਹਿਦਾ ਤੋਰ ਇੱਕੋ ਵਾਰਾਂ ਪੈ ਜੇ ਵੇ ਮੇਰੀ ਵੱਖੋ ਵੱਖ ਚੋਲੀ ਦੇ ਪੁੱਤਰੋ ਵੇ ਇੱਕੋ ਵਾਰਾਂ ਹੀ ਤੁਰ ਪੈ ਜਾਣਾ ਮੈਂ ਵੇਖਿਆ ਨਾ ਬਾਬਲ ਮਰ ਜਾਂਦੇ ਨੇ ਬੁੱਢਿਆ ਬਾਬਿਆਂ ਦੇ ਲੱਕ ਟੁੱਟ ਜਾਂਦੇ ਨੇ ਵੀਰਿਆਂ ਦੀਆਂ ਬਾਹਾਂ ਟੁੱਟ ਜਾਂਦੀਆਂ ਨੇ ਇਹ ਗੱਲ ਬੜੀ ਵੱਡੀ ਕਰਨ ਲੱਗਾ ਹਜ਼ਰਤ ਨਬੀ ਪਾਕ ਦਾ ਇੱਕ ਪੁੱਤਰ ਦੁਨੀਆਂ ਤੋਂ ਗਏ ਮੇਰੇ ਨਬੀ ਇਹਨਾਂ ਰੋਏ ਇਹ ਅਯੂਬ ਨਬੀ ਨੇ ਅੱਠ ਬੇਟੇ ਨੇ ਅੱਠ ਬੇਟੀਆਂ ਨੇ ਓਏ ਇੱਥੇ ਕੋਟਲੀ ਚੋਂ ਅੱਠ ਜਨਾਜ਼ੇ ਉੱਠਣ ਤੇ ਸਾਰੇ ਕੋਟਲੀ ਦੀਆਂ ਦੁਕਾਨਾਂ ਬੰਦ ਹੋ ਜਾਂਦੀਆਂ ਯਾਰ ਅੱਠ ਮੌਤਾਂ ਹੋ ਗਈਆਂ ਨੇ ਅੱਲਾ ਜਾਣਦਾ ਸੋਲਾਂ ਜਨਾਜ਼ੇ ਉੱਠਣ ਤੇ ਸਾਰਾ ਬਾਜ਼ਾਰ ਬੰਦ ਹੋ ਜਾਂਦਾ ਹੈ ਨਾ ਅਯੂਬ ਨਬੀ ਨੂੰ ਆਣ ਕੇ ਕਿਸੇ ਨੇ ਖਬਰ ਦਿੱਤੀ ਹੈ ਨਾ ਹਜ਼ਰਤ ਤੁਹਾਡੀਆਂ ਬੇਟੇ ਬੇਟੀਆਂ ਅੱਲਾ ਨੂੰ ਪਿਆਰੀਆਂ ਹੋ ਗਈਆਂ ਨੇ ਵਾਹ ਸਾਬਰ ਨਬੀ ਤੈਨੂੰ ਸਲੂਟ ਪੇਸ਼ ਕਰਨਾ ਹੈ ਕਿਆ ਮੰਦਰ ਕਰੋੜਾਂ ਰਾਮਤਾਂ ਹੋਣ ਤੇਰੇ ਤੇ ਅੱਲਾ ਜਾਣਦਾ ਹੈ ਆਂਦੇ ਨੇ ਅੱਲਾ ਜ਼ੀਨ ਇਜ਼ਾ ਸਾਬਤੁਮ ਓਏ ਪੁੱਤਰ ਤੇ ਸ਼ਾਮ ਦੇ ਵੇਗ ਵੀਰਾ ਫਲਸਤੀਨ ਚ ਮਾਂ ਪਿਓ ਨੇ ਨਿੱਕੇ ਨਿੱਕੇ ਬੱਚਿਆਂ ਦੇ ਜਨਾਜ਼ੇ ਹੱਥਾਂ ਤੇ ਚੁੱਕੇ ਹੋਣ ਤੇ ਵੇਖ ਕੇ ਰੋਣ ਆ ਜਾਂਦਾ ਫੇਸਬੁੱਕ ਤੇ ਜਿਹਦੀ ਬਾਂਹ ਤੇ ਪੁੱਤਰ ਦੀ ਲਾਸ਼ ਹੋਵੇ ਇਹ ਤੇ ਬੇਟਾ ਦਾ ਬਾਪ ਹੀ ਜਾਣਦਾ ਹੈ ਓਏ ਅਸੀਂ ਤੇ ਦਰਦ ਨਾਲ ਮੁਸਲਮਾਨ ਰੋ ਪੈਣੇ ਕਿ ਸ਼ਾਮ ਦੇ ਮਜ਼ਲੂਮ ਬੱਚੇ ਇਹ ਬਰਮਾ ਦੇ ਮਜ਼ਲੂਮ ਬੱਚੇ ਇਹ ਕਸ਼ਮੀਰ ਦੇ ਮਜ਼ਲੂਮ ਬੱਚੇ ਵੀਰਾ ਵੇਖੀ ਦੇਣੇ ਤੇ ਰੋਣ ਆ ਜਾਂਦਾ ਹੈ ਅਯੂਬ ਨਬੀ ਦੇ ਅੱਠ ਬੇਟੇ ਨੇ ਅੱਠ ਬੇਟੀਆਂ ਨੇ ਇਹ ਜਿਹੜਾ ਭਾਈ ਬਹੁਤ ਹੋਇਆ ਭਾਈ ਇਮਰਾਨ ਦੱਸਦੇ ਜਵਾਨ ਟੈਕ ਹੋਇਆ ਛੋਟੇ ਛੋਟੇ ਬੱਚੇ ਛੱਡ ਕੇ ਅੱਲਾ ਨੂੰ ਪਿਆਰਾ ਹੋਇਆ ਮੇਰੇ ਆ ਵੀਰਾ ਗੱਲ ਜਿਹੜੀ ਵੱਡੀ ਹੈ ਹਰ ਬੰਦੇ ਦਾ ਆਪਣਾ ਦਰਦ ਹੈ ਪੱਲੇ ਬਣ ਲਾ ਅੱਠ ਬੇਟੇ ਨੇ ਅੱਠ ਬੇਟੀਆਂ ਨੇ ਸਜਦੇ ਪੈਣੇ ਸ਼ੈਤਾਨ ਨੇ ਵੇਖਿਆ ਤੇ ਖਾਲੀ ਨੀ ਬਣੀ ਨਾ ਅਯੂਬ ਨਬੀ ਨੇ ਸ਼ਿਕਵਾ ਨਹੀਂ ਕੀਤਾ ਬਣ ਗਿਆ ਰੌਣਕ ਪੱਖੀਆਂ ਦੀ ਹੋਈ ਛੋੜ ਕੇ ਸ਼ੀਸ਼ ਮਹਿਲ ਚੱਲਿਆ ਕੋਈ ਪੱਲਿਆ ਨਾਸ ਤੇ ਨਖਰਿਆਂ ਵਿੱਚ ਰੇਤ ਗਰਮ ਦੇ ਥਲ ਚੱਲਿਆ ਕੋਈ ਭੁੱਲ ਗਿਆ ਮਕਸਦ ਆਮਨ ਦਾ ਕੋਈ ਕਰਕੇ ਮਕਸਦ ਹੱਲ ਚੱਲਿਆ ਛੱਡ ਮਦਨੀ ਗੱਲਾਂ ਕੀ ਕਰੀਏ ਇੱਥੇ ਸਾਰਾ ਜੱਗ ਮੁਸਾਫਰ ਕੋਈ ਅੱਜ ਚੱਲਿਆ ਕੋਈ ਕੱਲ ਜਾਣਾ ਹੀ ਜਾਣਾ ਹੈ ਅੱਜ ਮੇਰੀ ਵਾਰੀ ਕੱਲ ਤੇਰੀ ਵਾਰੀ ਮੈਂ ਤੇ ਕਹਿੰਦਾ ਹੁੰਦਾ ਮੈਨੂੰ ਕਈ ਬੰਦੇ ਪੁੱਛਦੇ ਨੇ ਮਦਨੀ ਸਾਹਿਬ ਤੁਸੀਂ ਜਲਸੇ ਤਕਰੀਰ ਕਰੋ ਕੜੀ ਨਹੀਂ ਵੇਖਦੇ ਕਿੰਨੇ ਕਿੰਨੇ ਘੰਟੇ ਬੋਲ ਜਾਂਦੇ ਜੇ ਵੀਰਾ ਮੈਂ ਇੱਕੋ ਹੀ ਮਿਸ਼ਨ ਤੇ ਬੋਲਣਾ ਪਤਾ ਨਹੀਂ ਜ਼ਿੰਦਗੀ ਦੀ ਕਿਹੜੇ ਮੋੜ ਤੇ ਸ਼ਾਮ ਹੋ ਜਾਣੀ ਹੈ ਪਤਾ ਨਹੀਂ ਇੱਥੋਂ ਘਰ ਪਹੁੰਚਣਾ ਵੀ ਨਸੀਬ ਹੋਣਾ ਕਿਵੇਂ ਜਿਹੜੀਆਂ ਘੜੀਆਂ ਦੀ ਯਾਦ ਚ ਲੱਗ ਜਾਣ ਅੱਜ ਹੱਥ ਜੋੜਾਂਗਾ ਜੁਮੇ ਚ ਜਿੱਥੇ ਪਵੇ ਉੱਠਣ ਲੱਗਿਆ ਕੋਈ ਚੰਗੀ ਗੱਲ ਕਰਕੇ ਉੱਠਿਆ ਕਰ ਹੋ ਸਕਦਾ ਤੇਰੀ ਜ਼ਿੰਦਗੀ ਦੀ ਆਖਰੀ ਬੈਠਕ ਹੋਵੇ ਚੰਗੇ ਬੋਲ ਬੋਲ ਕੇ ਉੱਠਿਆ ਕਰ ਜਿਹਦੇ ਕੋਲ ਉੱਠੇ ਨਾ ਚੰਗੀ ਗੱਲ ਕਰਕੇ ਉੱਠਿਆ ਕਰ ਤੇਰੇ ਮਰਨ ਤੋਂ ਬਾਅਦ ਗਵਾਹੀ ਪਾ ਦੇ ਕਿ ਯਾਰ ਬੰਦਾ ਚੰਗਾ ਸੀ ਮੇਰੇ ਨਾਲ ਇਹ ਗੱਲ ਕਰਦਾ ਪਿਆ ਸੀ ਮਰਨ ਲੱਗਿਆ ਤੈਨੂੰ ਵੀਰਾ ਇਹ ਗੱਲ ਯਾਦ ਹੋਵੇ ਨਾ ਹੋਵੇ ਪਰ ਲੋਕਾਂ ਨੂੰ ਜ਼ਰੂਰ ਯਾਦ ਹੋਏਗੀ ਹਜ਼ਰਤ ਅਯੂਬ ਨਬੀ ਸਜਦੇ ਪੈਣੇ ਵਾਲਾ ਨਬਲੂ ਮੰਨਾ ਕੁੰਮੇ ਸਹੀ ਮਿਨਲ ਖੋਪੀ ਵਲ ਜੂਈ ਮਨਕ ਸਿੰਘ ਮਿਨਲ ਅੰਮਾਲੀ ਵਲ ਅਨਪੋਸੀ ਵਲ ਸਮਾਰਾਦ ਵਬਸ਼ਰ ਸਾਹ ਬੇਰੀ ਅੱਠ ਜਨਾਜ਼ੇ ਤੋਰੇ ਨੇ ਪੁੱਤਰਾਂ ਦੇ ਅੱਠ ਤੀਆਂ ਦੇ ਸ਼ੈਤਾਨ ਅਜੇ ਵੀ ਰੱਜਿਆ ਨਹੀਂ ਨਬੀ ਸਜਦੇ ਪਿਆ ਏ ਇਹਨੇ ਖੱਬੀ ਨੱਕ ਚ ਫੂਕ ਮਾਰੀ ਏ ਹਜ਼ਰਤ ਦੇ ਜਿਸਮ ਤੇ ਡੇ ਛਾਲੇ ਬਣ ਗਏ ਜਿਵੇਂ ਦੁੰਬਿਆਂ ਦੀਆਂ ਚੱਕੀਆਂ ਹੁੰਦੀਆਂ
ਐਡੇ ਛਾਲੇ ਪੈ ਗਏ ਨਾ। ਅਯੂਬ ਨਬੀ ਦੇ ਬਾਰੇ ਕੀੜਿਆਂ ਦਾ ਲਫ਼ਜ਼ ਇਸਤੇਮਾਲ ਨਾ ਕਰਿਆ ਕਰ, ਨਾ ਇਹੋ ਜਿਹੀਆਂ ਕਿਤਾਬਾਂ ਪੜ੍ਹਿਆ ਕਰ। ਵੀਰਾ ਪੈਗੰਬਰਾਂ ਦੇ ਜਿਸਮ ਪਾਕ ਹੁੰਦੇ ਨੇ, ਅੱਲਾ ਪਾਕ ਆਪਣੇ ਨਬੀਆਂ ਦੇ ਜਿਸਮ ਦੇ ਕਰੀਬ ਇਹੋ ਜਿਹੀ ਚੀਜ਼ ਨੂੰ ਨਹੀਂ ਆਉਣ ਦਿੰਦਾ। ਮੱਟੀ ਵੀ ਹਰਾਮ ਹੈ, ਪੈਗੰਬਰ ਦੇ ਜਿਸਮ ਦੇ ਕਰੀਬ ਨਹੀਂ ਆਉਂਦੇ। ਚੱਲਿਆ ਜਾਂਦਿਆ ਇਹ ਤੇ ਅੱਲਾ ਪਾਕ ਦੀ ਤਰਫਾਂ ਜ਼ਮੈਸ਼, ਨਬੀ ਬਿਮਾਰ ਹੋਏ ਨੇ, ਅੱਲਾ ਪਾਕ ਨੇ ਆਪਣੇ ਬੰਦਿਆਂ ਦੀਆਂ ਜ਼ਮੈਸ਼ਾਂ ਲਈਆਂ। 18 ਸਾਲ ਬਿਮਾਰ ਰਹੇ ਨੇ, 80 ਸਾਲ ਦੀ ਉਮਰ ਚ ਬਿਮਾਰੀ ਲੱਗੀ ਹੈ। ਕਿੰਨੇ ਸਾਲ ਦੀ ਉਮਰ? 80 ਸਾਲ ਦੀ ਉਮਰ ਮੇਰੇ ਵੀਰਾ, ਦੱਸ ਨਾ 80 ਸਾਲ ਦੀ ਉਮਰ ਚ 8 ਬੇਟੇ ਤੇ 8 ਬੇਟੀਆਂ ਤੋਰੀਆਂ ਨੇ, ਅਯੂਬ ਨਬੀ ਦੀਆਂ 4 ਬੀਵੀਆਂ ਨੇ। ਜ਼ਰਾ ਧਿਆਨ ਕਰਿਆ ਜਿਹਨਾਂ, ਵੀਰਾ ਬਿਮਾਰੀ ਇੰਨੀ ਹੋ ਗਈ ਹੈ, ਤੂੰ ਧਿਆਨਾ ਨਾ ਤੁਹਾਡੀ ਬੇਟੀ ਛੱਡਣੀ ਤੇ ਨਾ ਰੱਖਣੀ ਹੈ, ਮੈਂ ਤੁਹਾਨੂੰ ਰੋਲਣਾ ਹੈ, ਤੈਨੂੰ ਖੁਦਾ ਤੋਂ ਡਰ ਨਹੀਂ ਨਾ ਆਉਂਦਾ। ਵੇਖਣਾ ਹਜ਼ਰਤ ਅਯੂਬ ਨਬੀ ਸਾਹਮਣੇ ਨੇ, ਆਂਦੇ ਨੇ ਮੇਰੀਓ ਬੀਵੀਓ, ਅੱਲਾ ਪਾਕ ਨੇ ਮਾਲ ਵਾਪਸ ਲੈ ਲਿਆ, ਮੈਂ ਤੁਹਾਡੇ ਹੱਕ ਅਦਾ ਨਹੀਂ ਕਰ ਸਕਦਾ, ਹੁਣ ਤੁਸੀਂ ਜਾ ਸਕਦੀਆਂ ਜੇ ਮਿਆਮਤ ਨੂੰ ਕਿਤੇ ਮੈਨੂੰ ਦੇਣੀਆਂ ਨਾ ਪੈ ਜਾਣ, ਕਿਤੇ ਤੁਹਾਡੇ ਹੱਕ ਅਦਾ ਨਾ ਕਰਾਂ, ਕਿਆਮਤ ਨੂੰ ਅੱਲਾ ਪੁੱਛ ਨਾ ਲੈ, ਤੁਸੀਂ ਜਾ ਸਕਦੀਆਂ ਜੇ। ਹਜ਼ਰਤ ਦੀਆਂ ਅੱਖਾਂ ਡੁੱਲ ਪਈਆਂ, ਇਹ ਗੱਲ ਕਰਨੀ ਬੜੀ ਔਖੀ ਏ, ਜਿਹਨੇ ਬਾਦਸ਼ਾਹੀ ਵੇਖੀ ਹੋਵੇ, ਆਪਣੀਆਂ ਬੀਵੀਆਂ ਨੂੰ ਬਾਦਸ਼ਾਹੀ ਵਿਖਾਈ ਹੋਵੇ, ਇਹ ਗੱਲ ਕਰਨੀ ਬੜੀ ਔਖੀ ਏ। ਅੱਲਾ ਜਾਣਦਾ ਰੋਗਾਂ ਵਿੱਚੋਂ ਰੋਗ ਬੁਰਾ, ਉਹ ਜਿਸਦਾ ਨਾਮ ਗਰੀਬੀ, ਦੂਰੋਂ ਵੇਖ ਕੇ ਲੰਘ ਜਾਂਦੇ ਤੇਰੇ ਰਿਸ਼ਤੇਦਾਰ, ਗਰੀਬੀ ਰਾਏ ਆਪਣੇ ਬਣ ਜਾਤੇ ਹੈ, ਜਬ ਕੁਛ ਪਾਸ ਹੋਤਾ ਹੈ ਗਰੀਬੀ ਤੋੜ ਦੇਤੀ ਹੈ, ਜੋ ਰਿਸ਼ਤਾ ਖਾਸ ਹੋਤਾ ਹੈ। 4 ਬੇਲੀ ਹੁੰਦੇ ਨੇ ਇਕੱਠੇ ਖਾਣ ਪੀਣ ਵਾਲੇ, ਇੱਕ ਵਿੱਚ ਗਰੀਬ ਹੋ ਜੇ ਇਹਨੂੰ ਨੂੰ ਪਾਂਡੀ ਬਣਾ ਲੈਂਦੇ ਨੇ, ਉੱਥੋਂ ਲੋੜ ਕਰਾਵੀ, ਉੱਥੋਂ ਸਮਿਰਚਾਂ ਲੈ ਆਵੀਂ, ਉੱਥੋਂ ਰੋਸਟੀ ਲੈ ਆਵੀਂ, ਉੱਥੋਂ ਸਾਲਨ ਲੈ ਆਵੀਂ। ਇਹ ਦੁਨੀਆਂ ਦੀ ਰੀਤ, ਇੱਕ ਨੂੰ ਮਾੜਾ ਸਮਝ ਕੇ ਗਲੀਬ ਕਰਦੇ ਨੇ, ਉਹਦੀ ਗੁਰਬਤ ਦਾ ਮਜ਼ਾਕ ਉਡਾਉਂਦੇ, ਤਮਾਸ਼ਾ ਬਣਾਉਂਦੇ ਨੇ। ਅੱਲਾ ਜਾਣਦਾ ਧਿਆਨ ਕਰਿਆ ਜਿਹਨਾਂ, ਬੜੀ ਵੱਡੀ ਗੱਲ, ਮਾੜਿਆਂ ਨੂੰ ਕੌਣ ਗੱਲ ਨਾ ਲਾਉਂਦਾ ਹੈ? ਮਾੜਿਆਂ ਨੂੰ ਇੱਕੋ ਨਬੀ ਸੀ ਜਿਹਨੇ ਗੱਲ ਨਾ ਲਾਇਆ ਹੈ। ਸਾਰੀ ਦੁਨੀਆਂ ਥੱਲੇ ਖਲੋਤੀ ਹੈ ਤੇ ਬਿਲਾਲ ਕਾਬੇ ਦੀ ਛੱਤ ਤੇ ਖੜਾ ਹੈ। ਇਹ ਨਬੀਆਂ ਦੇ ਸਰਦਾਰ ਨੇ ਇਸਤਾਂ ਦਿੱਤੀ, ਹਜ਼ੂਰ ਨੇ ਕਦੀ ਨਹੀਂ ਸੀ ਭੁੱਲੇ ਆਪਣੇ ਮਾਰ। ਕਦੀ ਚਾਚੇ ਨੇ ਕਿਹਾ ਮੇਰਾ ਯਤੀਮ ਭਤੀਜਾ, ਇਹਨੂੰ ਮੈਂ ਰਿਸ਼ਤਾ ਦੇ ਦਾਂ? ਕਦੀ ਕਿਹਾ ਕਿਸੇ ਮਾਮੇ ਨੂੰ, ਮੇਰੀਆਂ ਭਨੇਵੀਆਂ ਦੇ ਸਿਰ ਚਿੱਟੇ ਹੋ ਰਹੇ, ਰਿਸ਼ਤੇ ਮੈਂ ਬਾਹਰੋਂ ਲੱਭਦਾ, ਮੈਂ ਇੱਥੇ ਕਰ ਲਾਂ? ਇਹ ਸਭ ਗੱਲੀ ਬਾਤੀ ਮੁਸਲਮਾਨ, ਗੱਲੀ ਬਾਤੀ ਇਸਲਾਮ ਦੇ ਮੰਨਣ ਵਾਲੇ, ਸਿਰਫ ਗੱਲੀ ਬਾਤੀ। ਖਾ ਬੱਚਾ ਖਾ, ਬੜੀਆਂ ਖਾ, ਬਥੇਰੀਆਂ ਨੇ, ਬੱਚਾ ਖਾ, ਬਸ ਗੱਲੀ ਬਾਤ। ਐ ਵੇਖ ਮੰਜ਼ਰ, ਅਯੂਬ ਨਬੀ ਨੇ ਬੀਵੀਆਂ ਨੂੰ ਕਿਹਾ, 3 ਤਲਾਕਾਂ ਲੈ ਗਈਆਂ ਤੇ ਚੌਥੀ ਬੜੀ ਨਸਲੀ ਸੀ, ਇਬਰਾਹੀਮ ਨਬੀ ਦੀ ਆਲਾ ਆਂਦੇ, ਚੌਥੀ ਜੋ ਬੀਵੀ ਹੈ ਸੀ ਯਾਰ ਤੇ ਬੀਵੀ ਤੇ ਰਿਸ਼ਤੇਦਾਰ ਉਹ ਵੇ ਜਿਹੜਾ ਔਖੇ ਵੇਲੇ ਤੇ ਕੰਮ ਆ। ਸੌਖੇ ਦਾ ਤਿਉਹਾਰ ਕੋਈ ਹੈ? ਲੱਡੂ ਮੁੱਕ ਗਏ, ਯਰਾਨੇ ਟੁੱਟ ਗਏ, ਇਹ ਤੇ ਹਰ ਜੱਗ ਹੀ ਕਰਦਾ। ਮਾੜੇ ਨੂੰ ਮਿਲੇ, ਔਖੇ ਵੇਲੇ ਕੰਮ ਆਏ। ਸੁਣ ਜਰਾ, ਆਂਦੇ ਚੌਥੀ ਜੋ ਬੀਵੀ ਹੈ ਸੀ ਹਜ਼ਰਤ ਅਯੂਬ ਦੀ, ਯੂਸਫ ਦੀ ਪੋਤੀ ਤੇ ਪੜਪੋਤੀ ਯਾਕੂਬ ਦੀ, ਸਾਬਰਾਂ ਦੀ ਲੜੀ ਇਬਰਾਹੀਮ ਮਹਬੂਬ ਦੀ, ਸਬਰ ਦਾ ਵਿਰਸਾ ਇਹਨਾਂ ਤਾਈ, ਸੁਣਿਆ ਜਮਾਈ ਰਹਿਮਤ ਝਾਂਗਰਾਂ ਚ ਮਾਰੀਆਂ, ਰੱਬ ਦੇ ਹਬੀਬਾ ਤੇ ਤੋਂ ਸਦਕੇ ਮੈਂ ਵਾਰੀਆਂ, ਲੈ ਕੇ ਤਲਾ ਜੋ ਘਰਾਂ ਨੂੰ ਜਾਰੀਆਂ, ਕੁਝ ਵੀ ਨਾ ਖਟਿਆ ਨਾ ਕਿਸਮਤਾਂ ਮਾਰੀਆਂ। ਆਂਦੀ ਹਜ਼ਰਤ ਮੈਂ ਨਹੀਂ ਜਾਣਾ, ਨਬੀ ਅੱਲਾ ਦੇ ਹਿੰਜੂ ਡਿੱਗ ਪਏ ਨੇ, ਆਂਦੇ ਨੇ ਰਾਮ ਤੇ ਪਤਾ ਨਹੀਂ ਆਪਣਾ ਡੰਗ ਕਿਵੇਂ ਟੱਪਣਾ ਹੈ ਤੇ ਤੂੰ ਟੁੱਕਰ ਕਿੱਥੋਂ ਖਾਏ। ਆਂਦੀ ਹਜ਼ਰਤ ਲੋਕਾਂ ਦੇ ਭਾਂਡੇ ਮਾਂਜਾਂਗੀ, ਆਪਣੀ ਖਾ ਆਵਾਂਗੀ, ਤੇਰੇ ਲਈ ਲੈ ਆਵਾਂ ਕਰੋ,
जे सुख तेरे नाल कटे मैं दुख भी तेरे नाल कटांगी। सदा दिन इको जे नहीं रेंदे, रुत्तां बदलदियां रहिंदियां ने। अल्लाह जानदा वे ध्यान करिया जेना लखां देर बेरी नूं लगदे ते छड़ जांदे कई कच्चे जेड़े पकण लाल मुहम्मद ओहो ही खांदे वटे। आंदे कपड़ा पटे तुरोपा लगदा दिल पटे किस सीना ओ खामदा बाज मुहम्मद बख्शा की मरना की जीना। खामद ना औरत दी बहार ते बादशाही हुंदी है, पुत्र सोने वर्गे भी बन के वखाण, पर नवां नूं पुछ के तुरना पैंदा है। पुत्रां नूं पुछ के खामद होवे किसे नूं पुछना नहीं पैंदा, अपनी बादशाही हुंदी। हजरत अयूब नबी रो पे, बीवी कहंदी हजरत लोकां दे भांडे मांजांगी, ते अगली गल कहंदे ने राम ते बीमारी बड़ी है किन्नी देर रवेंगी पता नहीं कदों मुकनी। आंदी हजरत या ता ऐ सोने दे पानी ना लिखिए ना कीमत अदा नहीं दी बोलदी। आंदी हजरत या ताडे दुख मुकणगे या मेरे साह मुकणगे, दी अदों तक ना रवांगी। इहनू कहंदे निकाह, इहनू कहंदे मियां बीवी। मियां बीवी दुख सुख दे सांझे ते फिर रिश्ता है। ते जे खामद माड़ा हो जाए ते बीवी दबके मरन लग पे ते घर दसन लग पे ये नखटुए नकम्मा जाहले इहदे पल्ले ढेला नहीं, फिर वो औरत जात नहीं, वो मेमो ठगनी है। मेमो ठगनी समझ, पहले सला के ठगना, ओहदा कम हार वाले ठगना। जेड़ी औरत बीवी दी असीयत रखदी है ऐ अय्यूब नबी दी बीवी, आंदी लोकां दे भांडे मांजांगी अपनी खां। इहनू कहिंदे ने बकरी दी सिफत वाली औरत। बकरी भुखी भी बजी होवे ना, मालक थापी मारे उसे वेले जना प्यार। औरतां दीआं 10 सिफतां ने जिहड़ियां जानवरां च पाई जांदियां। सब तो अच्छी सिफत इमाम गजाली ने लिखी है कि औरत दी पेड़ बकरी दी सिफत। पेड़ बकरी भुखी रह के भी घर च वेख लो, जदों मर्जी दुध चोलो, उन्हें कदी मालक ने इनकार नहीं किया। क्या सिफत लिखी उन्हें, ऐ जरा गल सुनने वाली। अय्यूब नबी कहंदे ने अच्छा, कहंदे आ वेख किड्डे वड्डे छाले ने। कहंदी हजरत मैं जख्मां ती नक ना वटांगी, रूह नाल दर्द होवे जीव नाल चटांगी, करके खिदमत तेरी जन्नतां खटांगी, अल्लाह ले आंदा मौका मेरे ताई। अल्लाह पाक फरमांदे ने मेरे नबी नूं दिलासे देण वाली है, मैं जन्नत दे अठे बूहे तेरे लिए खोल दिते ने। आमद नाल बीमारी च जेड़ी औरत अखलाक नाल पेश आउंदी, प्यार नाल पेश आउंदी है, और जी जी करदी है, जिन्ने लम्हे खावत बीमार रहे उन्ने लम्हे खिदमत करे, अल्लाह गुनाह ही माफ करी जांदा है। और सुख दा त्यार कोई साथी है, दुख दा साथी कोई कोई है। बुढ़े वारे दुआ कर अल्लाह किसी दी बीवी ना मरे। बुढ़े वारे बीवी दा बड़ा साथ हुंदा, बड़ी जरूरत हुंदी है। पुत्र अपने अपने कमरे सुते हुंदे ने, ते बुढ़ा कल्ला पानी तो बिना ही मर जांदा है। कोई चमची पानी दी नहीं मूंह च पांदा, बीवी नाल बड़ा साथ बहार हुंदी। नेक बीवी दुनिया दी जन्नत। अल्लाह ने नहीं कहा मैं दुनिया च अगर इंसान दे सुख लई कोई चीज पैदा कीती है ते वो औरत पैदा कीती, इंसान दे सुकून वास्ते पैदा। ते इस औरत नूं कितना सुकून। सुन जरा, अय्यूब नबी सईदे पैण शैतान ने वेख्या गल ही नहीं बनी। इन्हें आख्या यार पैगंबर ने गल ही नहीं बनी, इन्नी बीमारी। हजरत अय्यूब नबी अपने घर दिया बाहर नेठे ने, बीवी जांदी है आंदे ने राम ते तेरा एक दुखी खामद अय्यूब वसदा है जमीन। बीबियां नूं आदत हुंदी है कोई टेबा ला के गल कर ही दवे ना, ऐ सजे पास्यों वार चलिया है ते एवें कहणगियां इधर मेरी दुश्मन रहिंदी। ना भैणे टेवे आलियां कोल ना जाई, बार स्कूल कला के तवीतां नूं तुर पैंदियां जे, नहीं जाना तवीज़ आलियां कोल टेवे आले। अल्लाह दे नबी फरमांदे ने जिहड़ा किसे नूं हथ विखाए 40 दिन उहदी नमाज कबूल नहीं होंदी, 40 दिन नमाज कबूल नहीं होंदी। अहीं जिहनूं मर्जी लग पैणे जी हिसाब लाओ जी,
صحاب لاؤ جی جیڑا نبی پاک دا کلمہ پڑھن والا بندہ ہے وہ نہ تویز ٹولے نال بن سکتا ہے نہ ناف نہ بن سکتا ہے نہ کار لٹکا سکتا ہے کیونکہ ساڈے کول بہترین وظیفہ درود پاک دا ہے درود پاک نبی پاک نے فرمایا جیڑا میری ذات تے پڑھے اللہ بن منگے ہی اودیاں ضرورتاں پوریاں کر دیندا ہے جیڑا کلمہ پڑھ کے تویت بندا ہے او دے ایمان چ نقص ہے انہیں نبی پاک نو حقیقی نبی نہیں منیا کیونکہ مصطفیٰ نے فرماتا ہے جڑا میری ذات تے درود پڑھنے والا بندہ ہے اللہ بن منگے ہی اس نو سب کچھ عطا کر دے اسی درود چھڈ گئے اسی استخارہ سینٹر والے کول بھج گئے اسی جناب والا تویتاں والے کول بھج گئے تائیں تے لٹن دین اونوں جا کے کہندا جی میرا کام نہیں چلدا اوندا مینوں 5200 روپیہ دے اوندا جناب خیر ہے جی 5200 دینا ہے کڑائی لگنی ہے گوشت دی پھر کام چلنا ہے وہ کڑائی جنہاں نوں پاونی ہے جڑیلاں نوں پاونی ہے اچھا جی انہیں 5200 کڑ کے دیتا ہے انہیں کہا تیرا ہن چلے نہ چلے میرا چل گیا ایہو کچھ ہی ہوندے ہیں سواد تے تد نہ پہلو تیرا چلاوے تے پھر آکھے بھی اتوں کما کے مینوں دے میں نے تو ایک بندہ ملے آندا جی میں تویت والے نو کہیا کہ جی میں کام نہیں میرا چلدا انہیں کہا 10000 روپیہ لگو کہندا پھر میں انہوں کہی جدو میرا کام چلو میں 20 دواں گا پہلو چلا ہاں میں تو انجے مشورے دینا لوک اے نیٹ بھریا پیا ہے تسی ویندے نہیں کھڑیاں گلاں میریاں ہوندیاں پوری دنیا سن دی سکھ سن دے ہندو سن دے عیسائی سن دے ہر محکمہ سن دا کیوں سن دا میں مولیاں میں کوئی وال نہیں پاؤندا میرا بھی کم میں ارب پتی ہو سکتا ہے سویرے تویت لکھن لگ پا اینیاں بیبیاں مرید نے میری ارب پتی ہو سکتا ہے مینوں امریکہ چوں کنیڈا چوں فرانس چوں جرمن چوں فون آندے نے مولوی صاحب آپ سے حساب لگوانا ہے میں کہ بی بی میں یہ کام نہیں کرتا پھر کئی ایسے حساب لاؤندے نے پھر اخبار تے آندا ہے کوئی دیکھے نہ دیکھے شبیر تو دیکھے گا پھر اخبار تے آندا ہے نہ کریا کرو بی بی آ جیڑا نبی پاک دا سچا عاشق تے رسول دا غلام ہے وہ درود پڑھے نبی پاک نے اپنی زندگی چ فرمایا ہے اور صحابی میرے تے درود پڑھیا کر اللہ بن منگے سب کو چھتا کر دے اسی درود چھڈ گئے اتنا وڈا وظیفہ ہے مسلمانوں کول اسی پڑھ دے ہی نہیں آندھی ہے بڑا یار پہنچے انہیں دس دیتا تیرا خامد یوب ہے زمین تے کہندے نے میں زمیناں دا رب ہاں او آسماناں دے رب نوں پکاردا ہے آئے کلیلا لے جا میرے نام تے اونوں کہ ذبح کر دے تے اللہ تینوں شفا دے دین بی بی جڑی سی نا ہن جڑا بندہ بیمار ہوئے نا اونوں کوئی نہ کوئی ٹول اپنا چڑھا دی سن پوچھاں گا تسی کتھوں دوائی لئی تسی کتھوں لئی تسی کتھوں بندہ پوچھ کے پہنچ جاندا ڈاکٹراں بی بی کہندی ہے کام چنگا کہندی میں میرے یوں اج مینوں زمیناں دا رب ملیا ہے اونے نام ہی آپ ہی دسیا ہے تے کہندا تیرا خاوند بیمار ہے اونے آسماناں دے رب نوں ہی پکارے ہیں جے کدی میرے نام تے اینوں ذبح کر دیوے تے میں اونوں شفا دے داں گا ایوب نبی کہندے نے نی رام تے اے تے شیطان سی جڑا تینوں دا لا گیا ہے اللہ تے ایک ہی ہے تبارک الذی بیدہ الملک وہو علی کل شیء قدیر للہ میراث السماوات والارض ساڈے مسلمان ایڈے پاپی مولوی نے انہاں 5 دسمبر نو سائیاں دے گرجیاں چ جا کے نار رل کے کیک کٹے نے او عیسیٰ نبی نو رب دا پتر من دے نے اے بدتمیز مولوی ممبر دے گدار مولوی اسلام دے گدار مولوی عیسائیاں دے گرجیاں چ جا کے نال کے کٹے نے او یک جفتی کرو عیسائی بیمار ہوئے او دا علاج کرا دے عیسائی بیمار ہوئے انہوں دوائی لی پیسے دے تیرا گوانڈی ہوئے انہوں چھت پا دے عیسائی بیمار ہوئے وہ دے کام آ جا پر جتھے عقیدے دا مسئلہ ہے تو گرجے چکھلو کے کہے کل ہوں اللہ احد اللہ اکوئے اللہ سمد لم یلد و لم یولد نہ انہیں کسے نو جمع آئے نہ او آپ جمع آئے کہیں دا کوئی مولوی گرجے کھلو کے کوئی مولوی ممبر دا راکھا جا کے کیک کاٹتے ہیں کدی کسی پادری نے آن کے بھی تاڑے مسیتے آن کے کہا کہ جو تسی کر دے میں کرا ایک آدھی یک جکتی ہے
اے اسلام نہ گداری ہے، اے اللہ دی توحید نہ گداری ہے۔ میرے بچو 25 دسمبر نو پوسٹ چاڑیا کرو، اللہ کل بھی اک ہے، اج بھی اک ہے، قیامت تک اک ہے۔ نہ او دا بیٹا ہے، نہ او دی بیٹی ہے، نہ او دی بیوی ہے، نہ خود جمیا، نہ انہیں کسے نو جنیا ہے۔ آج کتنے مسلمان بدتمیز ہو گئے، عیسائی والے کام کرن لگ پے۔ عیسائی کے کٹتے ہیں، اسی بھی کٹنے شروع کر دیتے۔ میرے نبی نے 10 محرم دا روزہ رکھے، یہودی بھی رکھ دے سی۔ آپ نے فرمایا اندہ میں زندہ رہا تے میں 9 دا بھی نہ رکھاں گا۔ کیوں؟ اساں یہودیاں دی مخالفت کرنی ہے، مشابت نہیں کرنی۔ اسی ہر حکم کرن لگ۔ اے دوسری تسی ویکھیا نہیں پیچھے جے منڈیاں نے داڑیاں رکھنیاں شروع کیتیاں سی؟ کیوں؟ یہودیاں نے سٹائل کڈیا ہی داڑی دا، انہاں وی رکھنیاں شروع کر۔ اج کل ادھے منڈے سکھ بن گئے، مچھاں انہاں دیاں انڈیاں سارے بول لکے نے۔ کی وجہ ہے؟ اپنے نبی نو کلچر، اپنے نبی نو آئیڈیل نہیں مندے، اپنے نبی نو رول ماڈل نہیں مندے۔ یود و نصارہ دے کلچر نو اپنا رہے نے۔ چلیا کدی غور کیتی ہوں؟ آج کتنا لمحہ فکری ہے، دن رات میں لگا ہوں امت دی اصلاح واسطے، دن رات میں سمجھانا ہے۔ بولو کتنے بندے وعدہ کر دے، اسی عیسائی دی مدد ضرور کران گے، پر عیسائی دا عقیدہ نہیں اپناواں گے۔ جو عیسائی کردا او نہیں کران گے انشاءاللہ۔ بیٹا بیٹھ جائے نیچے۔ میں صدق نبوت دا اعلان کر کے، محمد نے بونڈاں دی ککھر ہلائی۔ او جے جک جکتی کرنی سی تے مکے والے نبی پاک نو کہیا سی 6 مہینے تیرے رب دی عبادت کران گے، 6 مہینے ساڈے رباں دی کرنی ہے۔ اے مکے والے کہیا سی کہ جی نبی پاک تو وڈا صلح جو بندہ کون ہو سکدا ہے؟ نبی پاک تو بڑا مسئلہ اعظم کوئی وی نہیں۔ تے حضور نے فرمایا لکم دینکم ولی دین، تاڈا دین تاڈے نال تے ساڈا دین ساڈے۔ کلمہ پڑھ کے دسو مولوی کیک کٹتے نے کہ نہیں گرجیاں چ؟ ہر کی کٹے نے کہ نہیں کٹے؟ مینو کسی نے ویکھے؟ میں نہیں مولوی، میرا جی نہیں کرتا، میں نہیں گیا۔ مینو بڑیاں دعوت آندیاں، کئی گرجیاں دے متولی میرے بیلی نے، پر نہیں، بیلی اپنی جگہ تے نے، تے قرآن حدیث تے عقیدہ اپنی جگہ تے۔ سارا جگ چھڑ سکتے ہیں پر محمد دا رب نہیں چھڑ سکتے۔ اچھی بولو، سارا جگ چھڑ سکتے پر محمد دا۔ سارے اکرام مسجد دی آواز گونجے دوارا نہ گواہی پوے، سارا جگ چھڑ سکتے پر محمد دا رب نہیں چھڑ سکتے۔ مصطفیٰ نے کیسی سجے آتے چاند رکھ دو، تے کھبے آتے سورج رکھ دو، تے اینا ہی کہہ دو کہ محمد کریم ایک لمحہ اپنے رب نو چھڑے تے میں نہیں چھڑاں گا۔ یہ نبی پاک نے اپنی زبان نبوت چ فرمایا۔ اچھا ایمان نہ دسو بھی جدو بندہ عیسائی پادری نال کھلو کے کیک کٹو، حضرت عیسیٰ علیہ السلام دی پیدائش دا دن مناؤندے نے، اور وہ کہندے نے کہ اللہ نے پتر جمعیا، دسو بھی مولوی اتنے کل اللہ دا منکر ہویا ہے کہ منن والا ہویا؟ سواد تے تاسی نہ اتنے کھلو کے پڑھدا کل ہوں اللہ احد اللہ الصمد لم یلد ولم یولد ولم یکن له کفوا احد۔ ایتھے میں تیسرا سال ہو گیا نا جمعہ پڑھاندے، ایسا چوتھے سال مکمل ہونا رمضان چ، میں ہر نماز چ جمعے دے وچ دوسری رکعت کل ولہ ہی پڑھنا۔ جدوں دا میں ایتھے پڑھن لگا کل ولہ ہی پڑھنا۔ کیوں؟ ایک صحابی نے آن کے کہا جی آ ساڈا امام ہر رکعت کل ولہ ہی پڑھدا ہے۔ نبی پاک نے کیوں بھائی؟ کہندا سونیا مینوں کل ولہ نال پیار ہی بڑا ہے۔ ہر میں تیرے اس پیار دی وجہ تو اللہ نے تیرے نام جنت لکھ دتی ہے۔ سورۃ اخلاص 3 وار پڑھ لو تے پورے قرآن دا ثواب لب جاندا ہے۔ میرے بھائیو، اسی اللہ نو ایک منیا ہے تے جھگڑا سی۔ میں صدق نبوت دا اعلان کر کے، محمد نے بونڈاں دی ککر ہلائی، بنے سارے دشمن لہو دے تے آئے، پھڑو مارو مارو اے پھر دی دہائی، اے ساڈے بزرگاں دا بھید جمیاں لئی پھر دا اکو خدا دی خدائی۔ سارے نے نبی پاک نہ دشمنی پالی، پر نبی پاک نے تو نہیں اپنا رب چھڑیا۔ مکہ چھڑنا برداشت کر لیا، پر مصطفیٰ نے رب نہیں چھڑیا۔ اسی کس طرح دے مسلمان؟
ਮੇਰੇ ਭਾਈਓ ਮੈਂ ਤੁਹਾਨੂੰ ਰੋਜ਼ ਕਹਿੰਦਾ ਹੈ, ਤੁਹਾਡੇ ਘਰ ਸਾਈ ਕੰਮ ਕਰਦਾ ਵੇ ਉਹਨੂੰ ਕੱਪੜੇ ਲੈ ਕੇ ਦਵੋ, ਉਹਨੂੰ ਜੁੱਤੀ ਲੈ ਕੇ ਦਵੋ, ਉਹਨੂੰ ਪੈਸੇ ਦਵੋ, ਤੁਹਾਡੇ ਅਖਲਾਕ ਨਾਲ ਉਹ ਮੁਸਲਮਾਨ ਹੋ ਜਾਏ। ਪਰ ਇਹਦਾ ਮਤਲਬ ਇਹ ਨਹੀਂ ਕਿ ਜੋ ਸਾਈ ਕਰਦੇ ਅਸੀਂ ਉਹ ਕਰਨ ਲੱਗ ਪਈਏ, ਨਹੀਂ, ਕਤਲ ਨਹੀਂ ਹੋ ਸਕਦਾ। ਹਾਂ, ਮੀਆਂ ਦਾ ਪਰਵਾਨ ਕੱਚਾ ਰੰਗ ਲਲਾਰੀ ਵਾਲਾ ਜਿਹੜਾ ਚੜਿਆ ਪੈਰ ਨਾ ਲੈਂਦਾ। ਜਿਨ੍ਹਾਂ ਤੇ ਕਮਲੀ ਵਾਲੇ ਦਾ ਰੰਗ ਚੜਿਆ ਹੈ ਉਹ ਸੂਲੀ ਤੇ ਵੀ ਚੜੇ, ਪਰ ਰੰਗ ਲੱਥਾ ਰੰਗ ਨਹੀਂ ਲੱਥਾ। ਮੇਰੇ ਭਾਈਓ, ਮੁਲਕੇ ਪਾਕਿਸਤਾਨ ਦੇ ਹਰ ਸ਼ਹਿਰੀ ਦੀ ਇੱਜ਼ਤ ਕਰੋ, ਹਿੰਦੂ ਵੱਸਦਾ ਉਹਦੀ ਵੀ ਇੱਜ਼ਤ ਕਰੋ। ਮੇਰੇ ਦੋਸਤ ਨੇ ਫੈਸਲਾਬਾਦ, ਉਹ ਜਾਂਦੇ ਨੇ, ਇਹ ਭਾਈ ਵਿਕਾਸ ਸਾਹਿਬ ਆਏ ਨੇ ਸਾਰੇ, ਉਹ ਉੱਥੇ ਫੈਸਲਾਬਾਦ ਉਹ ਜਾਂਦੇ ਨੇ ਕਰਾਚੀ, ਔਰ ਤੂੰ ਸਿੰਧ ਦੇ ਇਲਾਕੇ 'ਚ ਹਿੰਦੂ ਰਹਿੰਦੇ ਨੇ, ਉੱਥੋਂ ਪੈਸੇ ਲੈਣ ਉਹਨਾਂ ਕੋਲ ਕਾਰੋਬਾਰੀ ਬੰਦੇ, ਕਹਿੰਦੇ ਨੇ ਹਿੰਦੂ ਸਾਡੇ ਨਾਲ ਬੜਾ ਅੱਛਾ ਵਰਤਾਓ ਕਰਦੇ। ਮੇਰੇ ਭਾਈਓ, ਸਾਡੇ ਮੁਲਕ ਦੇ ਸ਼ਹਿਰੀ ਨੇ ਹਿੰਦੂ, ਸਾਡੇ ਪਾਕਿਸਤਾਨੀ ਪਰਚਮ 'ਚ ਜਿਹੜਾ ਚਿੱਟਾ ਰੰਗ ਹੈ ਅਕਲੀਤਾਂ ਵਾਸਤੇ ਰੱਖਿਆ। ਔਰ ਮੈਂ ਅਮਰੀਕਾ ਨੂੰ ਕਹਾਂਗਾ, ਦੂਜਿਆਂ ਤੀਜਿਆਂ ਨੂੰ, ਤੁਸੀਂ ਆਂਦੇ ਪਾਕਿਸਤਾਨ 'ਚ ਮਜ਼ਹਬੀ ਆਜ਼ਾਦੀ ਨਹੀਂ, ਕਿਉਂ ਕਹਿਤਾ ਆਜ਼ਾਦੀ ਨਹੀਂ? ਇਹ ਕਰਤਾਰਪੁਰ ਬਾਰਡਰ ਖੋਲਿਆ, ਜਨਰਲ ਕਮਰ ਜਵੇਦ ਬਾਜਵਾ ਸਾਹਿਬ ਉੱਥੇ, ਨਾ ਜੀ ਵਜ਼ੀਰ ਆਜ਼ਮ ਉੱਥੇ, ਬਾਰਡਰ ਖੋਲਿਆ ਹੈ, ਪੂਰੀ ਦੁਨੀਆ ਨੂੰ ਦੱਸਿਆ ਹੈ ਕਿ ਪਾਕਿਸਤਾਨ 'ਚ ਸਿੱਖਾਂ ਨੂੰ ਆਜ਼ਾਦੀ, ਸਿੱਖਾਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ। ਹੁਣ ਵੀ ਕੋਈ ਕਵੇ ਕਿ ਪਾਕਿਸਤਾਨ 'ਚ ਮਜ਼ਹਬੀ ਆਜ਼ਾਦੀ ਨਹੀਂ, ਤਾਂ ਉਹਦੀ ਆਪਣੀ ਮਰਜ਼ੀ ਹੈ। ਜਿੰਨੀ ਪਾਕਿਸਤਾਨ 'ਚ ਆਜ਼ਾਦੀ ਹੈ, ਦੁਨੀਆ ਦੇ ਕਿਸੇ ਮੁਲਕ 'ਚ ਆਜ਼ਾਦੀ ਨਹੀਂ, ਜਿੱਥੇ ਮਰਜ਼ੀ ਕੋਈ ਤੁਰਿਆ ਫਿਰਿਆ, ਕੋਈ ਪੁੱਛਣ ਦੱਸਣ ਵਾਲਾ ਹੀ, ਜਿਵੇਂ ਮਰਜ਼ੀ ਤੁਰੇ ਫਿਰਦੇ। ਮੇਰੇ ਭਾਈਓ, ਜ਼ਰਾ ਸੋਚੋ ਇਹ ਗੱਲ ਬੜੀ ਵੱਡੀ। ਅਯੂਬ ਨਬੀ ਕੀ ਕਹਿੰਦੇ ਨੇ, ਉਹ ਤੇ ਸ਼ੈਤਾਨ ਸੀ, ਤੈਨੂੰ ਦਾਲ ਆ ਗਿਆ ਹੈ, ਤੇ ਹੁਣ ਜੇ ਅੱਲਾ ਮੈਨੂੰ ਸਿਹਤ ਦਿੱਤੀ, ਮੈਂ ਤੈਨੂੰ 100 ਕੋੜਾ ਮਾਰਾਂਗਾ। ਤੂੰ ਮੇਰੇ ਇਮਾਨ ਦੀ ਅਜ਼ਮਾਇਸ਼ ਲਈ, ਸ਼ਿਰਕ ਪੈਗੰਬਰ ਨੂੰ ਬਾਰੇ ਚ ਨਹੀਂ, ਇੰਨਾ ਸ਼ਿਰਕ ਅਲਾ ਜ਼ੁਲਮ ਅਜ਼ੀਮ, ਸ਼ਿਰਕ ਬੜਾ ਵੱਡਾ ਜ਼ੁਲਮ ਹੈ। ਇੰਨਾ ਹੂੰ ਮੈਂ ਸ਼ਿਰਕ ਬਿੱਲਾ, ਜਿਹੜਾ ਅੱਲਾ ਦਾ ਬੇਟਾ ਮੰਨੇ ਉਹ ਵੀ ਮੁਸ਼ਰਕ ਹੈ, ਯਹੂਦੀਆਂ ਜ਼ੈਰ ਇਬਨ ਲਾਕਿਆ ਉਹ ਵੀ ਮੁਸ਼ਰਕ ਹੈ। ਅੱਲਾ ਕੱਲ ਵੀ ਇੱਕ, ਉਹਦੇ 'ਚੋਂ ਨਾ ਕੋਈ ਨੂਰ ਜਦਾ ਹੋਇਆ, ਨਾ ਉਹਦੇ 'ਚ ਕੋਈ ਪੈ ਸਕਦਾ ਹੈ। ਅੱਲਾ ਕੱਲ ਵੀ ਇੱਕ, ਅੱਲਾ ਅੱਜ ਵੀ ਇੱਕ, ਅੱਲਾ 'ਚੋਂ ਕੋਈ ਜੁਦਾ ਹੋਇਆ ਨਹੀਂ ਹੋਇਆ, ਉਹਦਾ ਦੂਜਾ ਹੀ ਨਹੀਂ। ਇਹ ਅੱਲਾ ਦਾ ਵਾਹਦ ਨਾ ਹੈ, ਅਲਫ ਲਾ ਦੋ ਫਿਰ ਵੀ ਰੱਬ ਹੈ, ਲਾਮ ਲਾ ਦੋ ਫਿਰ ਵੀ ਉਹ ਹੈ, ਫਿਰ ਲਾਮ ਲਾ ਦੋ ਫਿਰ ਵੀ ਉਹ ਹੈ, ਕੱਲਾ ਹੇਰ ਹੈ ਜੀ ਫਿਰ ਵੀ ਉਹ ਵੀ ਕਿਹਦੇ ਵੱਲ ਹੈ? ਉਹਦੇ ਵੱਲ। ਹਾਏ ਹਾਏ, ਮੇਰੇ ਭਾਈਓ, ਅਯੂਬ ਨਬੀ ਨੇ ਕਿਹਾ ਮੈਂ ਤੈਨੂੰ 100 ਕੋੜਾ ਮਾਰੂ। ਬੀਵੀ ਹੁੰਦੀ ਅੱਜ ਕੱਲ੍ਹ ਦੀ, ਹੁਣੇ ਗੱਲ ਹੈ, 18 ਵਰੇ ਹੋ ਗਏ ਨੇ ਤੇਰੇ ਵਾਸਤੇ ਭਾਂਡੇ ਮਾਂਜੇ, ਤੂੰ ਮੈਨੂੰ ਕੋੜੇ ਮਾਰੂ? ਆਂਦੀ ਵੀ ਅੱਲਾ ਵਾਲਿਆ, ਜੇ ਸਿਹਤ ਦੀ ਗੱਲ ਏ, ਅੱਲਾ ਤੈਨੂੰ ਹੁਣ ਸਿਹਤ ਦੇਵੇ, ਮੈਂ ਹੁਣ ਹੀ ਖਾਣ ਵਾਸਤੇ ਤਿਆਰ ਹਾਂ। ਐ ਜੇ ਬੀਵੀ, ਬੇਟਾ ਤਵੱਜੋ ਮੇਰੇ ਵੱਲ, ਐ ਕਹਿੰਦੇ ਨੇ ਬੀਵੀ, ਕਹਿੰਦੀ ਮੈਂ ਹੁਣ ਹੀ ਖਾਣ ਲਈ ਤਿਆਰ। ਸਾਡੇ ਇੱਥੇ ਮਹੀਨਾ ਤਨਖਾਹ ਲੇਟ ਹੋ ਜਾਂਦੇ, ਬੁੜੀਆਂ ਬੰਦਿਆਂ ਨੂੰ ਲੱਗ ਪੈਂਦੀਆਂ, ਵੇ ਕਿਤੇ ਬਾਰੋ ਬਾਰ ਤਾਂ ਨਹੀਂ ਕਿਸੇ ਨੂੰ ਖਵਾਇਆ? ਹਾਂ ਸੱਚੀ ਗੱਲ, ਕਿਉਂ ਵੀ ਤਾਰਕ ਬੋਲਦਾ ਨਹੀਂ ਗੱਲ ਹੈ, ਬਿਲਕੁਲ ਗੱਲ ਬੜੀ ਵੱਡੀ। ਮੇਰੇ ਸੱਜਣੋ, ਮੇਰੇ ਮਿੱਤਰੋ, ਇਹ ਮੇਰੀਆਂ ਭੈਣਾਂ ਆਈਆਂ ਨੇ ਜੁਆ ਪੜਨ, ਸੁਣ ਲਓ। ਸਾਰਾ ਜੱਗ ਤੇਰੇ ਬੰਦੇ ਨੂੰ ਬੁਰਾ ਕਹਿ, ਪਰ ਤੂੰ ਨਾ ਕਵੀ, ਤੂੰ ਉਹਦੇ ਨਿਕਾਹ ਚ ਆਈ ਏ, ਤੂੰ ਨੀ ਬਦਗੁਮਾਨੀ ਸੱਚਣੀ ਇਹਦੇ ਬਾਰੇ, ਇਹਨੂੰ ਚੰਗਾ ਸਮਝਿਆ ਤੇ ਤੇਰੇ ਪਿਓ ਨੇ ਬਾਂਹ ਫੜਾਈ ਹੈ ਨਾ ਇਹਨੂੰ, ਤੇਰੇ ਪਿਓ ਨੇ ਚੰਗਾ ਹੀ ਸਮਝ ਕੇ ਫੜਾਈ ਸੀ। ਤੇ ਆ ਵੇਖ ਕਿੱਡੀ ਵੱਡੀ ਗੱਲ, ਅੱਲਾ ਪਾਕ ਫਰਮਾਉਂਦੇ ਨੇ ਮੇਰੇ ਨਬੀ ਨੂੰ, ਜੀ ਕਹਿਣ ਵਾਲੀ ਹੈ, ਮੈਂ ਜੰਨਤ ਦੇ 8 ਬੂਹੇ ਤੇਰੇ ਲਈ ਖੋਲਣੇ, ਤੇ ਹੂਰਾਂ ਦੀ ਸਰਦਾਰੀ ਵੀ ਤੈਨੂੰ ਦੇ ਦਿੱਤੀ ਹੈ। ਅਯੂਬ ਨਬੀ ਨੇ ਅੱਲਾ ਪਾਕ ਅੱਗੇ ਦੁਆ ਕੇ, ਵਾ ਅਯੂਬ ਇਜ਼ਨਾ ਦਾ ਰੱਬਾ ਹੂੰ ਅੰਨੀ ਮਸਾਨੀ ਜ਼ੁਰ ਵਾ ਅੰਤ ਖੈਰੁਨ ਰਾਹਿਮੀ, ਅੰਨੇ ਨੇ ਅੱਲਾ ਮੈਂ ਤੇਰੀ ਰਹਿਮਤ ਦਾ ਤਲਬਗਾਰ। ਅੱਲਾ ਪ੍ਰਬੰਧ ਨੇ ਹੋਰ ਕੁਦ ਬੇਰੇ ਜਲੇ ਕਾ, ਮੇਰੇ ਯੂਬ ਜਰਾ ਚੱਲ ਨਾ, ਚੱਲੇ ਨਾ, ਅੱਡੀ ਦੇ ਥੱਲਿਓ ਪਾਣੀ ਦਾ ਚਸ਼ਮਾ ਜਾਰੀ ਫਰਮਾ ਦਿੱਤਾ।
ਰਮਾਇਣ ਪੀਲਾ ਅੰਦਰ ਦੀਆਂ ਬਿਮਾਰੀਆਂ ਮੁੱਕ ਗਈਆਂ, ਉੱਤੇ ਪਾਲਾ ਸਾਰੀਆਂ ਮੁੱਕ ਗਈਆਂ। ਤੇ ਆਉਣ ਵਾਲੀ ਕਹਿੰਦੀ ਵੇ ਇੱਥੇ ਇੱਕ ਮੇਰਾ ਯੋਗ ਵਸਦਾ ਸੀ, ਕਹਿੰਦੇ ਨੇ ਬੀਬੀ ਉਹ ਮੈਂ ਹੀ ਏ। ਕਹਿੰਦੀ ਵੇ ਤੈਨੂੰ ਪਤਾ ਨੀ ਦੁਖੀ ਦੀ ਹਾ, ਸੱਤੇ ਅਸਮਾਨ ਚੀਰ ਕੇ ਲੰਘ ਜਾਂਦੀ, ਸੱਤਿਆਂ ਨੂੰ ਸਤਾਈ ਦਾ ਨਹੀਂ, ਉਹ ਤੇ ਮੇਰਾ ਖਾਮਦ ਬਿਮਾਰ। ਕਹਿੰਦੇ ਨੇ ਬੀਬੀ ਮੈਂ ਹੀ ਏ, ਅੱਲਾ ਨੇ ਮੈਨੂੰ ਸਿਹਤਾਂ ਦੇ ਦਿੱਤੀਆਂ ਨੇ ਆਰਾਮ ਤੇ। ਕਹਿੰਦੀ ਏ ਅੱਲਾ ਨਾ ਪਲਾਏ ਵਾਸਤੇ ਤੇਰੇ ਵਰਗੀ ਲੱਗਦੀ ਏ। 80 ਸਾਲ ਦੀ ਉਮਰ ਚ ਬਿਮਾਰੀ ਲੱਗੀ, 18 ਸਾਲ ਬਿਮਾਰ ਹੈ ਹਜ਼ਰਤ ਅਯੂਬ ਨਬੀ, 98 ਸਾਲ ਦੀ ਬਿਮਾਰੀ, ਅੱਲਾ ਸਿਹਤ ਦਿੱਤੀ। ਅੱਲਾ ਪਾ ਪਰਮਾਨੇ ਨੇ ਆਹਲਾਹੂ ਅਮਿਸਲਾਉਮ, ਅਸਾਂ ਜੰਨਤ ਦਾ ਪਰਦਾ ਪਿੱਛੇ ਕੀਤਾ, ਤੇਰੇ ਬੱਚੇ ਬੱਚੀਆਂ ਜੇ ਕਵੇਂ ਤੇ ਵਾਪਸ ਦਈਏ, ਅੱਲਾ ਇੱਥੇ ਹੀ ਚੰਗੇ ਨੇ। ਅੱਲਾ ਪਾਕ ਨੇ ਫਿਰ ਉਸੇ ਬੀਵੀ ਚੋਂ ਸੁਣ ਲਓ ਧਿਆਨ ਨਾਲ, 26 ਧੀਆਂ ਪੁੱਤਰ ਅਤਾ ਕੀਤੇ, 7000 ਭੇਡਾਂ ਬੱਕਰੀਆਂ ਨੇ, ਅੱਲਾ ਨੇ 14000 ਦਿੱਤੀਆਂ, 3000 ਊਂਟਾਂ ਨੇ, ਆਹਲਾਹੂ ਅਮਿਸਲਾਹੁਮ। ਅੱਲਾ ਪਾਕ ਕਹਿੰਦੇ ਨੇ ਜਿਹੜਾ ਸਬਰ ਕਰ ਜਾਏ ਮੈਂ ਫਿਰ ਕਦੀ ਉਹਦਾ ਮਾਲ ਰੱਖਦਾ ਨਹੀਂ, ਮੈਂ ਡਬਲ ਦਿੰਦਾ। ਜਿਹੜਾ ਅੱਲਾ ਨਾਲ ਸੌਦਾ ਕਰ ਲਏ, ਅੱਲਾ ਨੇ ਹਰ ਚੀਜ਼ ਡਬਲ ਡਬਲ ਕਰਤੀ। ਵਾ ਆਖਰ ਦਾਵਾਨਾ ਅਲਹਮਦੁਲਿਲਾ।